काफला टीवी देख रहे सारे दर्शकों को नरलेप गिल वालों प्यार भरी सत श्री अकाल दे प्रोग्राम विच तुहाडा बहुत बहुत स्वागत है जी। प्रोग्राम है खबरसार। असी पिछले हफ्ते दीआं गतिविधियां दे उत्ते आधारित जिहड़ियां मेन मेन खबरां हुंदियां जां जिहड़ियां खबरां खबर बणदियां उन्हां ते असी पंछी झात पाउंदे आ ते साडे नाल साडा सहयोग दिंदे ने इंडिया तों अवतार सिंह जी शेरगिल साडे सीनियर पत्रकार। पहलां आपां उन्हां दा करदे आ स्वागत ते फिर उन्हां नाल करदे आ गल्लबात। अवतार जी प्रोग्राम विच तुहाडा बहुत बहुत स्वागत है जी। अवतार जी जिस तरह काफी जिहड़ियां खबरां अपने कोल हैगियां पर आपां चुणवीआं खबरां उहदे विच्चों कढांगे। अज एक नंबर वन ते जिहड़ी खबर आ रही है काफ़ी जिहड़ा सियासी गलियारे दे विच आपां कह सकदे हां कि उहदी चर्चा हो रही है जिहड़े कि मजीठिया साहब ने बयान दिता बिक्रम मजीठिया ने कि मेरे कोल किसी आम आदमी पार्टी दी मंत्री दी पेन ड्राइव है। इस गल नूं लैके काफ़ी चर्चा हो रही है कि हो सकता पेन ड्राइव विच ते क्यों इस तरह की उन्होंने धमकी देने की जाहिर करने की लोड़ पई। देखो दिवाली तो एक दिन पहला विक्रम सिंह मजीठिया होनी ट्वीट करते हैं तो ट्वीट के नाल एक फोटो कर रहे हैं। फोटो हैगी ग्रुप फोटो जिहदे विच मुख्यमंत्री भगवंत मान खड़े आ आले दुआले वो सज्जे हाथ भी तो खब्बे हाथ भी वो कैबिनेट के मिनिस्टर आते हो आगू आनू दिवाली की बधाई देने गया दी एक फोटो आई सी। उस फोटो न ट्वीट करके विक्रम सिंह मजीठिया होनी लिखते हैं कि दिवाली दे धमाका पऊगा मुख्यमंत्री साहब जिन्होंने तुम कोल खड़ा रहे हैं जो मैं यदा धमाका पाया तो तुम इन्हों एक बंदा यह आ जिद हथ मिला भी मुनासिब नहीं समझोगे। वो ऐसी धड़कन वधाई उतो दिवाली भी लंघ गई दिवाली वाला दिन भी लंघ गया दूजा दिन भी लंघ गया और घुसर मुसर इन्नी होंगी रही कि वह मंत्रियों के घर तक रौला पैंता रहा तेरी तो नहीं उन्होंने घर दिया बजारिया रौला पाया रही काम ना लगता मैं जो मजीठिया लेकर सो वो चक्कर था दिवाली लंघ गई सुखी सी उन्होंने कहा चल कोई नहीं दिवाली मना लिया दी है। दिवाली तो दूजे दिन भी नहीं तीजे दिन फिर जाके उन्होंने प्रेस कॉन्फ्रेंस की और उस तो एक दिन पहला फिर ट्वीट किया कि मान साहब आ मेरे वालों भी गिफ्ट स्वीकार करे उस गिफ्ट नू रैप अप किया होया बड़ा वधिया तरीके नाल जिदा आम गिफ्ट आप दिने उहदे उत्ते उह लड़ी जी लपेटी हुई सी ते उहदे उत्ते लिखिया सीगा वी तुहाडे अनमोल हीरे दा इह जिहड़ा तोहफा आ इह मेरे वालों कबूल करे। ਉਹ ਵੀ ਦਿਨ ਲੰਘ ਗਿਆ ਤੇ ਉਸ ਤੋਂ ਅਗਲੇ ਦਿਨ ਜਿਵੇਂ ਮੈਂ ਦੱਸਿਆ ਕਿ ਪ੍ਰੈਸ ਕਾਨਫਰੰਸ ਦੇ ਵਿੱਚ ਫਿਰ ਉਹ ਗਿਫਟ ਜਿਹੜਾ ਲੈ ਹੀ ਆਏ ਔਰ ਲਿਆ ਕੇ ਫਿਰ ਉਹਨਾਂ ਨੇ ਦੱਸਿਆ ਤਾਂ ਮਤਲਬ ਉਹਨਾਂ ਖੁਲਾਸਾ ਨਹੀਂ ਕੀਤਾ ਵੀ ਹੈ ਕੀ ਆ ਬਸ ਉਹਨਾਂ ਨੇ ਇਹ ਕਿਹਾ ਵੀ ਮੁੱਖ ਮੰਤਰੀ ਸਾਹਿਬ ਦੇ ਇੱਕ ਚਹੇਤੇ ਕੈਬਨਿਟ ਮੰਤਰੀ ਦੀ ਇਹਦੇ ਵਿੱਚ ਕਰਤੂਤ ਸ਼ਾਮਿਲ ਆ ਇਹਦੇ ਵਿੱਚ ਕਰਤੂਤ ਬੰਦ ਆ। ਉਹਨੇ ਕਿਹਾ ਵੀ ਇੱਕ ਪੀੜਿਤ ਦੀ ਦਾ ਕੋਈ ਪੀੜਿਤ ਸੀ ਜਿਹਨੇ ਕੰਮ ਕਰਾਉਣਾ ਸੀ ਉਸ ਕੈਬਨਿਟ ਮੰਤਰੀ ਤੋਂ ਉਹਦਾ ਸ਼ੋਸ਼ਣ ਕੀਤਾ ਗਿਆ और दसिया भी मेरे को पेन ड्राइव किवें आई कहिंदे मैं एक पब्लिक फंक्शन ते सी बैठा उत्थे कोई बंदा मेरे को आया और मैनू कहिंदा वी मजीठिया साहब तुहाडे वास्ते इह एक अनमोल चीज आ। उह कहिंदे है की आ कहिंदे जी पेन ड्राइव आ कहिंदे इदां नहीं मैं लैणी मैनू पहलां दिखाल की आ इहदे वी कंप्यूटर ते जाके चलाई ते चला के तो मेरे कहिंदा होश ही उड़ गए। उह कहिंदा मेरे देखण लायक भी है नहीं तां तुहानू तां की मैं दिखाला। पत्रकारां ने बहुत उन्होंने टटोलिया उन्होंने बहुत जोर पाया दसो सही फोटो बार बार दिखाते थे तो उन्होंने पुछते थे खब्बे पासे वाले आ सज्जे वाले आ वो कहते मैं फसाना पर एक गल उन्होंने मैं देखी है और नैतिकता तो डिगे नहीं जे यही करतूत किसी विरोधी धिर के आगू की इन्हें आम आदमी पार्टी वाले के हाथ आई होंगी हूं तक वह लीक हुई होनी सी सोशल मीडिया से वायरल हो जानी सी। ये उन्होंने एक लियाकत कह दी है मैं सिफत नहीं करा लियाकत उन्होंने अपने आप झलकती है थोड़ा याद होगा सुखपाल सिंह खैरे को मंत्री कटारू चक की सब तो पहला वीडियो उन्होंने को आई सी और कहते मैं लीक नहीं करनी मैं राजपाल साहब को दूंगा राजपाल साहब को दिती भी पर लीक वो अपने आप कितों हो गई वो अज तक नहीं पता लगा आ गई सी सोशल मीडिया से वायरल हो गई सी। इन्होंने भी बहुत सामग के कहना मैं उधर की सामभ सामभ रखी जाना बड़ा उन्होंने हसा मुस्कूला किया और उस चलती पीसी के ही उन्होंने मुख्यमंत्री साहब के सीएम हाउस फोन ला दिया फोन ला के उथे फोन ऑपरेटर ने चक्या ऑपरेटर का ना पुछया विक्रम ने मजीठिया साहब ने की कौन बोल रहे हो कहते कुलतार सिंह बोलता कहते कौन है तुम इतने कहते मैं ऑपरेटर है कहते सीएम साहब ना गल कराओ कहते कोई ना मैं देखता हूं जी वो कि चेर आया नहीं होर रख छटिया रख के आके थोड़े चेर बाद आके कुलतार सोहनी कहें कि सीएम साहब का हाउस में है नहीं सीएम हाउस वो सीएम ऑफिस चले गए मजीठिया साहब कहते भी नंबर दे दो उन्होंने यार इन्होंने को भी नंबर होंगे ही है चलो एक स्थिति बनानी होंगी उदा की वह कहें नंबर दे दो नंबर दिता तो जब उ नंबर लाया तो पहली बार तो दो तीन बारी बैलां गई चक्या नहीं किसी ने
ਤੀਜੀ ਚੌਥੀ ਵਾਰੀ ਫੇਰ ਲਾਇਆ ਤੇ ਉਹ ਨਾ ਨਾ ਉਹ ਰਿਸੀਵਰ ਹੀ ਕਿਉਂਕਿ ਲੈਂਡਲਾਈਨ ਨੰਬਰ ਸੀਗੇ ਰਿਸੀਵਰ ਹੀ ਚੱਕ ਕੇ ਸਾਈਡ ਤੇ ਰੱਖ ਲਿਆ ਉਹਨਾਂ ਤੇ ਮੁੜ ਕੇ ਉਹ ਫੋਨ ਲੱਗਾ ਜੀ। ਉਸ ਪ੍ਰੈਸ ਕਾਨਫਰੰਸ ਦੇ ਵਿੱਚ ਉਹਨੇ ਫਿਰ ਦੱਸਿਆ ਕਿ ਇਹ ਇੱਕ ਬਹੁਤ ਹੀ ਮੁੱਖ ਮੰਤਰੀ ਦੇ ਚਹੇਤੇ ਆ, ਉਹਨਾਂ ਤੇ ਇਹ ਕਾਰਵਾਈ ਕਰਨੀ ਦੇਣੀ, ਕਹਿੰਦਾ ਮੈਂ ਮੁੱਖ ਮੰਤਰੀ ਸਾਹਿਬ ਨੂੰ ਹੀ ਆ, ਜੇ ਕਹਿੰਦਾ ਇਹ ਕਾਰਵਾਈ ਨਹੀਂ ਕਰਨਗੇ ਉਹ ਕਹਿੰਦਾ ਮੈਨੂੰ ਵੀ ਪਤਾ ਵੀ ਜਿਵੇਂ ਕਟਾਰੂ ਚੱਕ ਤੇ ਰਾਜਪਾਲ ਦੇ ਕਹਿਣ ਤੋਂ ਬਾਵਜੂਦ ਵੀ ਨਹੀਂ ਕੀਤੀ ਕਾਰਵਾਈ ਤੇ ਉਹਦੇ ਬਾਅਦ ਪਤਾ ਹੀ ਆ ਸਾਨੂੰ ਵੀ ਇੱਥੇ ਕੀ ਕਾਰਵਾਈ ਹੋਣੀ ਆ, ਪਰ ਦੇਣੀ ਮੈਂ ਮੁੱਖ ਮੰਤਰੀ ਸਾਹਿਬ ਨੂੰ ਆ, ਮੁੱਖ ਮੰਤਰੀ ਸਾਹਿਬ ਬੁਲਾਉਣਗੇ ਤਾਂ ਮੈਂ ਆ ਜਾਊਂਗਾ, ਦੇ ਆਊਂਗਾ, ਨਹੀਂ ਬੁਲਾਉਣਗੇ ਤਾਂ ਉਹਨਾਂ ਦੀ ਮਰਜ਼ੀ ਆ। ਤਾਂ ਹੁਣ ਉਹ ਕਹਿੰਦੇ ਆ ਅੱਜ ਦੀ ਤਾਜ਼ੀ ਜੇ ਰਿਪੋਰਟ ਦੱਸਾਂ ਤੇ ਉਹ ਕਹਿੰਦੇ ਜੀ ਮੁੱਖ ਮੰਤਰੀ ਸਾਹਿਬ ਨੇ ਕੋਈ ਦਿਲਚਸਪੀ ਨਹੀਂ ਦਿਖਾਈ, ਉਹ ਇਹੋ ਜਿਹੇ ਮੰਤਰੀ ਦੇ ਖਿਲਾਫ਼ ਕਾਰਵਾਈ ਨਹੀਂ ਕਰਨੀ ਚਾਹੁੰਦੇ। ਤੇ ਇਟ ਮੀਨਸ ਹੁਣ ਮੈਂ ਕਹਿੰਦਾ ਕੇਜਰੀਵਾਲ ਨੂੰ ਦਊਂਗਾ। ਸੋ ਉਹ ਅਜੇ ਉਹਦੇ ਵਿੱਚ ਹੈ ਕੀ ਆ, ਪੈਨ ਡਰਾਈਵ 'ਚ ਉਸ ਗਿਫਟ ਦੇ ਵਿੱਚ ਕੀ ਆ, ਕਿੱਥੇ ਰੱਖੀ, ਸਾਂਭ ਕੇ ਕਿਵੇਂ ਕੀਤੀ ਆ, ਉਹ ਅਜੇ ਭੇਜ ਨਹੀਂ ਬਣਿਆ ਹੋਇਆ ਆ। ਜੇ ਇਹਦੀ ਵੀ ਹੋਊਗੀ ਉਹਦੀ ਧੜਕਣ ਤਾਂ ਘੱਟੋ ਘੱਟ ਤੇਜ਼ ਹੋਈ ਹੋਣੀ ਆ, ਸ਼ਾਇਦ ਪਤਾ ਹੀ ਹੋਊਗਾ ਜਿਹਦੀ ਵੀ ਹੁੰਦੀ ਆ, ਪਰ ਹਜੇ ਉਹ ਡਿਸਕਲੋਜ਼ ਨਹੀਂ ਹੋਇਆ। ਆਉਣ ਵਾਲੇ ਸਮੇਂ ਦੇ ਵਿੱਚ ਇਹ ਹੋ ਸਕਦਾ ਨਸ਼ਰ ਹੋ ਜਾਏ, ਪਰ ਮੈਂ ਫਿਰ ਉਹਨਾਂ ਦੀ ਉਸ ਸਿਆਸੀ ਪੱਖੋਂ ਵੀ ਉਹਦੀ ਦਾਦ ਦੇਵਾਂਗਾ, ਨਹੀਂ ਤਾਂ ਅੱਜ ਕੱਲ੍ਹ ਤਾਂ ਮਿੰਟ ਲਾਉਂਦੇ ਜੀ ਸੋਸ਼ਲ ਮੀਡੀਆ ਤੇ ਪਾਉਣ ਲੱਗਿਆ। ਦੂਸਰੀ ਗੱਲ ਇਹ ਵੀ ਆਉਂਦੀ ਹੈ, ਲੋਕ ਪੁੱਛਦੇ ਆ ਵੀ ਦੇਖੋ ਜੀ ਮਜੀਠੀਆ ਸਾਹਿਬ ਹੋਰ ਕੋਈ ਕੰਮ ਹੈ ਨੀ, ਤੁਹਾਨੂੰ ਕਿਹੜੇ ਕੰਮਾਂ 'ਚ ਪਏ ਹੋ, ਉਹਨਾਂ ਨੇ ਕਿਹੜਾ ਕੰਮ ਕਰਨਾ, ਕੋਈ ਉਹਨਾਂ ਨੇ ਕਿਹੜੀ ਕਾਰਵਾਈ ਕਰਨੀ ਆ, ਕਾਹਨੂੰ ਸਾਨੂੰ ਬਰਬਾਦ ਕਰਦੇ ਹਨ, ਖੱਡੋ ਕਿਹੜਾ ਜੇ ਉਹ ਕੋਈ ਕੰਮ ਗਲਤ ਕੰਮ ਕਰਤਾ ਆਪੇ ਫਸੂਗਾ। ਪਰ ਉਹ ਕਹਿੰਦੇ ਵੀ ਮੇਰੀ ਇਹ ਜ਼ਿੰਮੇਵਾਰੀ ਬਣਦੀ ਆ ਐਜ਼ ਏ ਸਮਾਜ ਦੇ ਵਿੱਚ ਵਿਚਰਦਿਆਂ, ਦੂਸਰੀ ਜ਼ਿੰਮੇਵਾਰੀ ਬਣਦੀ ਆ ਨੈਤਿਕਤਾ ਦੇ ਆਧਾਰ ਦੀ, ਤੀਸਰੀ ਬਣਦੀ ਜ਼ਿੰਮੇਵਾਰੀ ਕਿਉਂਕਿ ਮੈਂ ਸਰਕਾਰ ਦੇ ਵਿੱਚ ਰਿਹਾ ਹਾਂ, ਇਸ ਕਰਕੇ ਮੈਂ ਆਪਣੀ ਜ਼ਿੰਮੇਵਾਰੀ ਸਮਝ ਕੇ ਇਹ ਸਾਰੇ ਸਾਹਮਣੇ ਲਿਆਉਂਦੀ ਆ। ਪਰ ਮੈਂ ਉਹ ਨਸ਼ਰ ਨਹੀਂ ਕਰਨੀ, ਕਿਸੇ ਦੀ ਪਰਸਨਲ ਲਾਈਫ ਨੂੰ ਮੈਂ ਖਰਾਬ ਨਹੀਂ ਕਰਨਾ। ਮੁੱਖ ਮੰਤਰੀ ਨੂੰ ਚਾਹੀਦਾ ਵੀ ਇਹੋ ਜਿਹੇ ਮਾੜੇ ਬੰਦੇ ਨੂੰ ਉਹ ਕੈਬਨਿਟ ਦੇ ਵਿੱਚੋਂ ਹਟਾਵੇ। ਹੁਣ ਇਹ ਹਜੇ ਤੱਕ ਉਹਦਾ ਕੋਈ ਉਹਦਾ ਮੈਨੂੰ ਲੱਗਦਾ ਵੀ ਕੁਛ ਵੀ ਰਿਸਪੋਂਸ ਨਹੀਂ ਦਿੱਤਾ, ਨਾ ਤਾਂ ਮੁੱਖ ਮੰਤਰੀ ਸਾਹਿਬ ਤੋਂ ਬੋਲੇ। ਪਰ ਮੈਂ ਇੱਕ ਆਮ ਆਦਮੀ ਪਾਰਟੀ ਦੇ ਜਿਹੜੇ ਬੁਲਾਰੇ ਆ ਮਾਲਵਿੰਦਰ ਕੰਗ, ਉਹਨਾਂ ਨੂੰ ਜ਼ਰੂਰ ਬੋਲਦਿਆਂ ਸੁਣਿਆ, ਉਹ ਕਹਿੰਦਾ ਮੁੱਖ ਮੰਤਰੀ ਕਿਉਂ ਮਜੀਠੀਆ ਨੂੰ ਬੁਲਾਉਣ, ਮਜੀਠੀਆ ਕੌਣ ਹੁੰਦਾ, ਮਤਲਬ ਇਹੋ ਜਿਹੀ ਲਹਿਜੇ ਦੇ ਵਿੱਚ ਉਹ ਗੱਲ ਕਰਦੇ ਆ ਵੀ ਜੇ ਤੁਹਾਨੂੰ ਕੋਈ ਜਾਗਰੂਕ ਕਰਦਾ ਤੁਹਾਡੇ ਆਪਣੇ ਪ੍ਰਤੀ, ਤੁਸੀਂ ਉਹਦੇ ਤੇ ਉਹ ਕਾਰਵਾਈ ਕਰਨੀ ਜਾਂ ਉਹਦਾ ਸੰਗਿਆਨ ਲੈਣਾ, ਉਹਦਾ ਨੋਟਿਸ ਲੈਣ ਦੀ ਬਜਾਏ ਤੁਸੀਂ ਉਹਨੂੰ ਕਹਿੰਦੇ ਵੀ ਤੂੰ ਕੌਣ ਹੁੰਦਾ ਵੀ ਸਾਨੂੰ ਕਹਿਣ ਦਾ, ਮੁੱਖ ਮੰਤਰੀ ਤੈਨੂੰ ਕਾਹਤੇ ਬੁਲਾਊਗਾ। ਸੋ ਅਜੇ ਇਹ ਜਿਹੜਾ ਭੇਜ ਹੀ ਬਣਿਆ ਹੋਇਆ ਆ ਕਿਹੜੀ ਕਿਹਦੀ ਵੀਡੀਓ ਆ ਉਹਦੇ ਵਿੱਚ, ਔਰ ਉਹ ਦੱਸ ਵੀ ਰਹੇ ਆ ਵੀ ਬਹੁਤ ਆਪੱਤੀਜਨਕ ਇਤਰਾਜ਼ਯੋਗ ਵੀਡੀਓ ਆ। ਜੇ ਕਈਆਂ ਨੇ ਪੀਸੀ 'ਚ ਬੈਠਿਆਂ ਨੇ ਪੱਤਰਕਾਰਾਂ ਨੇ ਪੁੱਛਿਆ ਵੀ ਇਹ ਨੀਲੀ ਆ ਜਾਂ ਪੀਲੀ ਆ, ਉਹ ਕਹਿੰਦੇ ਭਾਈ ਇਹ ਸਾਰਾ ਕੁਛ ਭੇਜਦੀ ਆ, ਕਹਿੰਦੇ ਜੇ ਮਾੜਾ ਮੋਟਾ ਮੈਂ ਬੋਲ ਪਿਆ, ਜਿੱਦਾਂ ਮੱਟੀ ਰੋਮਾਣੇ ਨੂੰ ਚੱਕ ਕੇ ਇਹਨਾਂ ਨੇ ਅੰਦਰ ਦੇ ਦਿੱਤਾ ਸੀ 2-7 ਸਾਲ ਪੁਰਾਣੇ 4 ਸਾਲ ਪੁਰਾਣੇ ਗਾਣੇ ਤੋਂ ਲੈ ਕੇ, ਜੇ ਮੈਂ ਅੱਜ ਕਮਾ ਅੱਗੇ ਤੇ ਚੱਕ ਕੇ ਮੈਨੂੰ ਵੀ ਅੰਦਰ ਦੇ ਦੇਣਾ, ਏਦਾਂ ਉਹਨਾਂ ਨੇ ਹਾਸੇ ਠੱਠੇ ਦੇ ਵਿੱਚ ਹੀ ਉਹ ਪੀਸੀ ਕਾਨਫਰੰਸ ਕੀਤੀ ਸੀਗੀ ਤੇ ਹਜੇ ਉਹਦਾ ਕੁਛ ਨਿਕਲਿਆ ਨੀ, ਹੈ ਕੀ ਆ ਉਹਦੇ ਵਿੱਚ ਤੇ ਕੌਣ ਹੈ। ਬਿਲਕੁਲ ਜੀ, ਮੰਦਭਾਗਾ ਜੇਕਰ ਕੋਈ ਵੀ ਜਿਹੜਾ ਆਪਣਾ ਇਸ ਇੱਕ ਚੌਧੇ ਤੇ ਬੈਠ ਕੇ ਜਿੱਥੇ ਲੋਕਾਂ ਨੇ ਚੁਣ ਕੇ ਭੇਜਿਆ ਹੋਵੇ ਤੇ ਉਹਦੀਆਂ ਜਿਹੜੀਆਂ ਇਸ ਤਰ੍ਹਾਂ ਦੀਆਂ ਹਰਕਤਾਂ ਹੈਗੀਆਂ ਜੇ ਕਿਤੇ ਕੈਦ ਵੀ ਹੁੰਦੀਆਂ, ਜਿਹੜਾ ਡਿਜੀਟਲ ਵਰਲਡ ਹੈਗਾ ਇਹਦੇ ਤੋਂ ਵੀ ਥੋੜ੍ਹਾ ਜਿਹਾ ਬਚ ਕੇ ਰਹਿਣਾ ਚਾਹੀਦਾ, ਕਿਉਂਕਿ ਕੋਈ ਜਦੋਂ ਆਪਾਂ ਇਸ ਪੁਜੀਸ਼ਨ 'ਤੇ ਆ ਕੇ ਬਿਆਨ ਵੀ ਦਿੰਦੇ ਹਾਂ, ਕੋਈ ਗਲਤ ਜੇ ਆਪਾਂ ਲਫ਼ਜ਼ ਵੀ ਨਿਕਲਦਾ ਉਹ ਵੀ ਰਿਕਾਰਡ ਹੋ ਸਕਦਾ, ਹਿਡਨ ਕੈਮਰੇ ਵੀ ਲਗਾਏ ਜਾ ਸਕਦੇ ਆ, ਵੀਡੀਓ ਵੀ ਬਣ ਸਕਦੀਆਂ। ਸੋ ਆਪਾਂ ਰਿਸ਼ਵਤ ਲੈਂਦਿਆਂ ਦਿੰਦਿਆਂ ਦੀਆਂ ਜਿਹੜੇ ਸੋਸ਼ਲ ਮੀਡੀਆ ਦੇ ਉੱਪਰ ਹੋਰ ਬਹੁਤ ਸਾਰੀਆਂ ਵੀਡੀਓ ਵਾਇਰਲ ਹੁੰਦੀਆਂ ਔਰ ਲੋਕਾਂ ਦੀਆਂ ਜ਼ਿੰਦਗੀਆਂ ਤਬਾਹ ਹੁੰਦੀਆਂ ਦੇਖੀਆਂ, ਬਹੁਤ ਸਮਾਂ ਲੱਗਦਾ ਔਰ ਕਈ ਲੋਕ ਤਾਂ ਉਹਨੂੰ ਉਹਦੀ ਜਿਹੜੀ ਆਪਾਂ ਕਹਿ ਸਕਦੇ ਹਾਂ ਕਿ ਉਸ ਡਰਾਮਾ 'ਚੋਂ ਨਿਕਲਦੇ ਹੀ ਨਹੀਂ ਗੇ। ਪਰ ਇਹ ਜੇ ਕੋਈ ਚੌਧੇ 'ਤੇ ਬੈਠਾ ਬੰਦਾ ਇਸ ਤਰ੍ਹਾਂ ਕਰ ਰਿਹਾ ਤਾਂ ਮੰਦਭਾਗਾ, ਦੇਖਦੇ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਇਹ ਪੈਨ ਡਰਾਈਵ ਮੁੱਖ ਮੰਤਰੀ ਕੋਲ ਪਹੁੰਚਦੀ ਹੈ ਅਤੇ ਕੀ ਕਿਸੇ ਕਿਸੇ ਮੰਤਰੀ ਦੇ ਜਾਂ ਕਿਸੇ ਆਪਣੇ ਜੋ ਵੀ ਚੁਣਿਆ ਹੋਇਆ ਨੁਮਾਇੰਦਾ ਉਹਦੇ 'ਤੇ ਐਕਸ਼ਨ ਹੁੰਦਾ ਕਿ ਨਹੀਂ ਹੁੰਦਾ। ਸੋ ਇਹ ਬੁਝਾਰਤਾ ਇੱਕ ਆਉਣ ਵਾਲੇ ਸਮੇਂ 'ਚ ਦੇਖੋ ਕੀ ਹੁੰਦਾ। ਆਪਾਂ ਜਾਣੇ ਜੀ ਨੈਕਸਟ ਖਬਰ ਦੇ ਵੱਲ, ਜਿਹੜੀ ਅਗਲੀ ਖਬਰ ਆ ਰਹੀ ਆ ਉਹ ਸੁਖਬੀਰ ਬਾਦਲ ਵੱਲੋਂ ਮੁੱਖ ਮੰਤਰੀ ਨੂੰ ਮਾਨਹਾਨੀ ਦਾ ਭੇਜਿਆ ਗਿਆ ਪੱਤਰ, ਅਤੇ ਉਹਦੇ ਵਿੱਚ ਕਿਉਂਕਿ ਜੇ ਆਪਾਂ ਬਿਆਨਬਾਜ਼ੀ ਦੇਖੀਏ ਤਾਂ ਦੋਨਾਂ ਸਾਈਡਾਂ ਤੋਂ ਕਈ ਵਾਰੀ ਆਪਾਂ ਕਹਿ ਸਕਦੇ ਹਾਂ ਕਿ ਅਪਸ਼ਬਦ ਵੀ ਵਰਤੇ ਗਏ ਆ ਔਰ ਡਿਸਰਿਸਪੈਕਟ ਵੀ ਕੀਤਾ ਗਿਆ, ਚਾਹੇ ਉਹ ਅਕਾਲੀ ਦਲ ਹੋਵੇ, ਚਾਹੇ ਉਹ ਬੀਜੇਪੀ ਹੋਵੇ, ਚਾਹੇ ਉਹ ਆਮ ਆਦਮੀ ਪਾਰਟੀ। ਭਗਵੰਤ ਮਾਨ ਖੁਦ ਸਦਨ ਹਾਊਸ ਦੇ ਵਿੱਚ ਵੀ ਕਈ ਵਾਰੀ ਤੂੰ ਤੜਕ 'ਤੇ ਆ ਜਾਂਦੇ ਆ ਜਾਂ ਉਹਨਾਂ ਦਾ ਬੋਲਣ ਦਾ ਲਹਿਜਾ, ਇਹ ਕਿਹਾ ਜਾ ਰਿਹਾ ਕਿ ਇਸ ਤੋਂ ਪਹਿਲਾਂ ਸਦਨ ਦੇ ਵਿੱਚ ਇਸ ਤਰ੍ਹਾਂ ਦੀ ਕੋਈ ਕਾਰਵਾਈ ਨਹੀਂ ਹੁੰਦੀ ਸੀ ਜਿਸ ਤਰ੍ਹਾਂ ਦੀ ਹੁਣ ਹੋ ਰਹੀ ਹੈ ਜਾਂ ਜਿਹੜੀ ਸ਼ਬਦਾਵਲੀ ਵਰਤੀ ਜਾ ਰਹੀ ਆ। ਜੇ ਆਪਾਂ ਪਿਛਲੇ ਮੁੱਖ ਮੰਤਰੀਆਂ ਨੂੰ ਦੇਖੀਏ ਵਿੱਚੋਂ ਕਈ ਤਾਂ ਗਏ ਨਹੀਂ ਉੱਥੇ, ਜਿਹੜੇ ਗਏ ਉਹ ਬੜੀ ਹਲੀਮੀ ਨਾਲ ਉਹਨਾਂ ਨੇ ਕੀਤਾ, ਪਰ ਭਗਵੰਤ ਮਾਨ ਦਾ ਲਹਿਜਾ ਕੁਛ ਹੋਰ ਆ। ਸੋ ਜਿਹੜਾ ਮਾਨਹਾਨੀ ਦਾ ਜਿਹੜਾ ਕੀਤਾ ਗਿਆ ਕੇਸ ਉਹਦੇ ਵਿੱਚ ਕਿਸ ਗੱਲਬਾਤ ਨੂੰ ਲੈ ਕੇ ਉਹ ਕੀਤਾ ਗਿਆ ਭਗਵੰਤ ਮਾਨ ਦੇ ਉੱਪਰ? ਉਹ ਤੁਹਾਨੂੰ ਯਾਦ ਹੋਊਗਾ ਜੀ 1 ਨਵੰਬਰ ਤੋਂ ਜਦੋਂ ਇਹਨਾਂ ਨੇ ਬਹਿਸ ਬੁਲਾਈ ਸੀਗੀ ਮੁੱਖ ਮੰਤਰੀ ਸਾਹਿਬ ਨੇ,
ਲੁਧਿਆਣੇ ਪੀਏਯੂ ਦੇ ਵਿੱਚ ਉੱਥੇ ਕੋਈ ਗਿਆ ਤਾਂ ਨਹੀਂ ਸੀ ਤੇ ਇਕੱਲੇ ਸੀ ਤੇ ਇਹਨਾਂ ਨੇ ਇਕੱਲਿਆਂ ਨੇ ਸਿੰਗਲ ਮੈਨ ਹੀ ਮੈਂ ਤਾਂ ਨਹੀਂ ਹੋਈ ਸੀ ਸਿੰਗਲ ਮੈਨ ਹੀ ਬੁਲਾ ਰਹੇ ਸੀ ਇੱਥੇ ਬੋਲ ਕੇ ਆਏ ਸੀ ਉੱਥੇ ਬਾਦਲਾਂ ਦੇ ਉੱਤੇ ਦੋਸ਼ ਲਾਇਆ ਸੀਗਾ ਕਿ ਇਹਨਾਂ ਦੇ ਜਿਹੜੇ ਬਾਲਾਸਰ ਵਾਲੇ ਫਾਰਮ ਨੂੰ ਇੱਕ ਨਹਿਰ ਸਪੈਸ਼ਲੀ ਕੱਢ ਦਿੱਤੀ ਸੀਗੀ ਉਹ ਨਹਿਰ ਦਾ ਦੋਸ਼ ਲਾ ਰਹੇ ਸੀ ਵੀ ਇਹਨਾਂ ਦੇ ਰਾਜ ਵੇਲੇ ਦੇਖੋ ਆਪਦੀਆਂ ਖੇਤਾਂ ਨੂੰ ਆਪੇ ਨਹਿਰ ਕੱਢ ਕੇ ਲੈ ਗਏ ਹੁਣ ਉਹ ਰਿਕਾਰਡ ਕਿੱਥੇ ਆ ਉਹਦਾ ਮੁੱਖ ਮੰਤਰੀ ਦਾ ਸਾਰਾ ਕੁਛ ਅਸੈਸੀਬਲ ਹੁੰਦਾ ਹੈ ਉਹ ਦੇਖ ਸਕਦਾ ਹੈ ਬਾਕੀ ਅਸੀਂ ਤੁਸੀਂ ਨਹੀਂ ਦੇਖ ਸਕਦੇ ਜਿਹੜਾ ਸਰਕਾਰ ਦੇ ਵਿੱਚ ਰਹਿੰਦੇ ਬੰਦੇ ਉਹ ਹੀ ਦੇਖ ਸਕਦੇ ਮੁੱਖ ਮੰਤਰੀ ਤਾਂ ਜ਼ਿਆਦਾ ਦੇਖ ਸਕਦਾ ਉਹ ਬਾਦਲ ਹੋਣੀ ਸੁਖਬੀਰ ਹੋਣੀ ਕਹਿੰਦੇ ਆ ਵੀ ਇਹ ਸਰਾਸਰ ਝੂਠ ਆ ਸਾਨੂੰ ਬਦਨਾਮ ਕਰਨ ਦੀ ਇਹ ਗੱਲ ਹੈ ਕਿਉਂਕਿ ਉਹ ਨਹਿਰ ਤਾਂ 1954 ਕੇ 64 ਦੇ ਤੋਂ ਬਣੀ ਹੋਈ ਆ ਉਦੋਂ ਤਾਂ ਕਹਿੰਦੇ ਬਾਦਲ ਸਾਹਿਬ MLA ਵੀ ਨਹੀਂ ਸੀ ਬਣੇ ਦੂਸਰੀ ਉਹ ਕਹਿੰਦੇ ਵੀ ਬਾਲਾਸਰ ਜਿਹੜੀ ਆ ਉਹ ਨਾਨਕਿਆਂ ਦਾ ਪਿੰਡ ਆ ਉੱਥੇ ਉਹ ਜੱਦੀ ਪੁਸ਼ਤੀ ਉਹਨਾਂ ਦੀ ਜ਼ਮੀਨ ਹੈਗੀ ਆ ਨਹਿਰ ਪਹਿਲੇ ਬਣੀ ਸੀ ਨਹਿਰ ਨੂੰ ਸਪੈਸ਼ਲੀ ਨਹੀਂ ਲਿਜਾਇਆ ਗਿਆ ਉਹ ਨਹਿਰ ਉੱਥੇ ਸੂਹਾ ਬਣਿਆ ਸੀ ਨਹਿਰ ਵੀ ਨਹੀਂ ਕਹਿੰਦੇ ਸੂਹਾ ਸੀਗਾ ਇਸ ਗੱਲ ਨੂੰ ਲੈ ਕੇ ਸੁਖਬੀਰ ਨੇ ਕਿਹਾ ਸੀਗਾ ਵੀ ਜੋ ਇਹ ਗਲਤ ਬਿਆਨੀ ਕਰਦੇ ਆ ਸਾਨੂੰ ਬਦਨਾਮ ਕਰਦੇ ਪਏ ਆ ਇਸ ਗੱਲ ਲਈ ਮਾਫ਼ੀ ਮੰਗੇ ਨਹੀਂ ਤਾਂ ਮੈਂ ਅਦਾਲਤ ਵਿੱਚ ਜਾਵਾਂਗਾ ਇਹਦਾ ਕਾਨੂੰਨੀ ਨੋਟਿਸ ਮਾਨਹਾਨੀ ਦਾ ਕੇਸ ਕਰਾਂਗਾ ਸੋ ਉਹ ਸਮਾਂ ਲੰਘ ਗਿਆ ਉਹਦਾ ਵੱਲੋਂ ਕੋਈ ਰਿਸਪੋਂਸ ਨਹੀਂ ਆਇਆ ਮੁੱਖ ਮੰਤਰੀ ਵੱਲੋਂ ਸਗੋਂ ਉਹਨਾਂ ਨੇ ਚੁੱਪ ਧਾਰੀ ਰੱਖੀ ਤਾਂ ਹੁਣ ਸੁਖਬੀਰ ਸਿੰਘ ਬਾਦਲ ਨੇ ਉਹਨਾਂ ਨੂੰ ਕਾਨੂੰਨੀ ਨੋਟਿਸ ਭੇਜ ਕੇ 5 ਦਿਨ ਦਾ ਸਮਾਂ ਦੇ ਦਿੱਤਾ ਜੇ 5 ਦਿਨ ਦੇ ਵਿੱਚ ਤੁਸੀਂ ਮਾਫ਼ੀ ਨਹੀਂ ਮੰਗੀ ਤਾਂ ਫਿਰ ਮੈਂ ਇਹਦੀ ਅਗਲੀ ਕਾਰਵਾਈ ਜਿਹੜੀ ਕਰਾਂਗਾ ਉਹ ਮਾਨਹਾਨੀ ਦੀ ਅੱਜ ਉਹਨਾਂ ਨੇ ਅਕਾਲੀ ਦਲ ਨੇ PC ਵੀ ਕੀਤੀ ਆ ਵੀ ਦੇਖੋ ਤੁਹਾਡੇ ਜਿਹੜੇ ਕਨਵੀਨਰ ਆ ਅਰਵਿੰਦ ਕੇਜਰੀਵਾਲ ਉਹ ਨਸ਼ਿਆਂ ਦੇ ਮਾਮਲੇ ਦੇ ਵਿੱਚ ਵਿਕਰਮ ਸਿੰਘ ਮਜੀਠੀਏ ਤੋਂ ਲਿਖਤੀ ਤੌਰ ਤੇ ਮਾਫ਼ੀ ਮੰਗ ਕੇ ਗਏ ਆ ਆਪਣੇ ਅਦਾਲਤ ਚੋਂ ਤੇ ਤੁਹਾਨੂੰ ਵੀ ਅਸੀਂ ਮਾਫ਼ੀ ਮੰਗਾ ਕੇ ਛੱਡਾਂਗੇ ਮਸਲਾ ਇਹਦੇ ਵਿੱਚ ਬੋਲ ਕਬੋਲ ਵਾਲਾ ਤਾਂ ਮੈਂ ਕਹਿੰਦਾ ਜੀ ਕੋਈ ਮਰਿਆਦਾ ਰਹੀ ਨਹੀਂ ਜੋ ਹੁਣ ਸਿਆਸਤ ਵਿੱਚ ਜੋ ਸਿਆਸਤਦਾਨ ਬੋਲਦੇ ਆ ਕਿਸੇ ਨੂੰ ਕੋਈ ਸਤਿਕਾਰਯੋਗ ਭਾਸ਼ਾ ਨਹੀਂ ਵਰਤਦੇ ਤੂੰ ਤੁਸੀਂ ਵਾਲਾ ਤਾਂ ਕੰਮ ਗਿਆ ਹੀ ਨਾ ਆਪ ਵਾਲਾ ਕੰਮ ਤਾਂ ਖਤਮ ਹੀ ਹੋ ਗਿਆ ਉਹ ਤੂੰ ਤੇ ਕੰਮ ਰਹਿ ਗਿਆ ਸਿੰਘ ਤੋਂ ਵੀ ਸਿਆਂ ਰਹਿ ਗਿਆ ਸੋ ਉਹਦੇ ਵਿੱਚ ਭਾਸ਼ਾ ਤੁਸੀਂ ਹੁਣ ਆਪੇ ਵਿਸਥਾਰ ਨਾਲ ਦੱਸਤਾ ਸੀਗਾ ਕਿ ਇਹ ਕੰਮ ਜਿਹੜਾ ਤੂੰ ਤੜਾਕਾ ਵਾਲਾ ਰਹਿ ਗਿਆ ਉਹ ਸਿਆਸਤ ਵਾਲੀ ਜਿਹੜੀ ਆ ਉਹ ਮਰਿਆਦਾ ਜਿਹੜੀ ਆ ਇਸ ਤਰੀਕੇ ਦੇ ਦੂਸ਼ਣਬਾਜ਼ੀ ਦੇ ਵਿੱਚ ਉਹ ਮਰਿਆਦਾ ਸਭ ਜਿਹੜੀ ਆ ਉਹ ਸਿਆਸੀ ਇੱਕ ਪ੍ਰੌੜ ਸਿਆਸਤਦਾਨ ਹੋਣ ਵਾਲੀ ਨਾ ਉਹ ਖਤਮ ਹੁੰਦੀ ਜਾ ਰਹੀ ਆ ਹਰ ਪਾਸੇ ਕੋਈ ਨਲਾਇਕ ਬੋਲ ਰਿਹਾ ਕੋਈ ਬੇਵਕੂਫ ਬੋਲ ਰਿਹਾ ਕੋਈ ਨਕੰਮਾ ਕੋਈ ਨਖੱਟੂ ਪਤਾ ਨਹੀਂ ਕੀ ਕੀ ਸ਼ਬਦਾਵਲੀ ਵਰਤੀ ਜਾ ਰਹੀ ਇੱਕ ਦੂਜੇ ਦੇ ਖਿਲਾਫ ਹੁਣ ਮਹਾਰਾਣੀ ਦਾ ਨੋਟਿਸ ਦੇ ਦਿੱਤਾ ਚੇਤਾਵਨੀ ਦੇ ਦਿੱਤੀ 5 ਦਿਨ ਦੀ ਤੇ ਅੱਜ ਮੁੱਖ ਮੰਤਰੀ ਸਾਹਿਬ ਨੇ ਉਹਦਾ ਜਵਾਬ ਦਿੱਤਾ ਉਹ ਕਹਿੰਦੇ ਵੀ ਮੈਨੂੰ ਕਹਿੰਦੇ ਆ ਕਿ ਤੁਹਾਨੂੰ ਕਾਨੂੰਨੀ ਨੋਟਿਸ ਭੇਜ ਕੇ ਕਹਿੰਦੇ ਭਗਵੰਤ ਮਾਨ ਮਾਫ਼ੀ ਮੰਗੇ ਕਹਿੰਦੇ ਤੁਸੀਂ ਲੁੱਟ ਕੇ ਪੰਜਾਬ ਨੂੰ ਖਾ ਲਿਆ ਵਗੈਰਾ ਵਗੈਰਾ ਜੋ ਉਹਨਾਂ ਦੀ ਭਾਸ਼ਾ ਹੁੰਦੀ ਆ ਵੀ ਮੈਂ ਮਾਫ਼ੀ ਵਾਲੀ ਕਿਹੜੀ ਗੱਲ ਹੈ ਕੋਈ ਨਾ ਕਹਿੰਦੇ ਅਦਾਲਤ 'ਚ ਜਾਣਾ ਅਦਾਲਤ 'ਚ ਟੱਕਰਾਂਗਾ ਮੈਂ ਉੱਥੇ ਜਿਹੜੇ ਇਕੱਲੇ ਬਾਲਾਸਰ ਦੇ ਨਹੀਂ ਬਾਕੀ ਵੀ ਸਾਰੇ ਭੇਦ ਜਿਹੜੇ ਆ ਉਹ ਖੋਲਾਂਗਾ ਹਾਈਕੋਰਟ ਦੇ ਵਿੱਚ ਪਰ ਇੱਕ ਗੱਲ ਜਿਹੜੀ ਉਹਨਾਂ ਨੇ ਮੈਨੂੰ ਸੁਣੀ ਨਾ ਉਹ ਇਹ ਕਹੀ ਆ ਕਹਿੰਦੇ ਆ ਜਾਓ ਕੋਰਟ ਦੇ ਵਿੱਚ ਕਹਿੰਦਾ ਮੈਂ ਜਲਦੀ ਜਲਦੀ ਤਰੀਕਾ ਪਵਾਵਾਂਗਾ ਆਹ ਚੀਜ਼ ਜਿਹੜੀ ਬੋਲ ਗਏ ਨਾ ਇਹ ਲੀਗਲ ਵੇ ਦੇ ਵਿੱਚ ਉਹ ਕਿਤਨਾ ਕਿਤੇ ਮੁਸ਼ਕਲ 'ਚ ਫਸ ਸਕਦੇ ਆ ਤਰੀਕਾ ਇਹ ਥੋੜੀ ਪਵਾ ਸਕਦੇ ਆ ਅਦਾਲਤਾਂ ਨੇ ਪਾਉਣਾ ਹੁੰਦਾ ਜੱਜ ਸਾਹਿਬ ਨੇ ਪਾਉਣਾ ਹੁੰਦਾ ਪਰ ਆਹ ਜਿਹੜਾ ਸ਼ਬਦ ਬੋਲ ਗਏ ਰਿਕਾਰਡ ਹੋ ਗਿਆ ਉਹ ਸਾਰੇ ਥਾਂ ਤੇ ਚੱਲ ਗਿਆ ਹੋਊਗਾ ਯੂਟਿਊਬ ਤੇ ਸਾਰੇ ਸੋਸ਼ਲ ਮੀਡੀਆ ਤੇ ਇੱਕ ਮਿੰਟ 'ਚ ਫੈਲ ਜਾਂਦਾ ਉਹ ਇਹ ਲਾਈਨ ਬੋਲ ਗਏ ਕਿ ਕੋਈ ਨਾ ਆ ਜਾਓ ਅਦਾਲਤ ਦੇ ਵਿੱਚ ਮੈਂ ਸਮਾਂ ਤਰੀਕਾ ਜਲਦੀ ਜਲਦੀ ਪਵਾਉਂਗਾ ਜਲਦੀ ਜਲਦੀ ਪਾਉਣ ਦਾ ਇਹ ਕੰਮ ਹੋ ਗਿਆ ਜਿਵੇਂ ਅਦਾਲਤਾਂ ਸਾਡੇ ਹੱਥ ਹੀ ਹੁੰਦੀਆਂ ਵੀ ਪਾ ਦਿਓ ਜੀ ਤਰੀਕਾ ਜੱਜ ਸਾਹਿਬ ਨੂੰ ਪਾ ਦਿਓ ਜੀ ਆਖਰੀ ਉਹ ਤਾਂ ਬੇਨਤੀ ਐਡਵੋਕੇਟ ਜਨਰਲ ਕਰ ਸਕਦਾ ਉਹਦੀ ਵੀ ਬੇਨਤੀ ਆ ਕਿ ਜੱਜ ਸਾਹਿਬ ਸਵੀਕਾਰ ਕਰਦੇ ਕਿ ਨਹੀਂ ਕਰਦੇ ਉਹਨਾਂ ਤੇ ਡਿਪੈਂਡ ਆ ਕਦੋਂ ਤਰੀਕ ਪਾਉਣੀ ਕਦੋਂ ਨਹੀਂ ਪਾਉਣੀ ਉਹਨਾਂ ਤੇ ਡਿਪੈਂਡ ਆ ਸੋ ਹੁਣ ਇਹ ਲੜਾਈ ਜਿਹੜੀ ਆ ਇਹ ਹੁਣ ਦੋਨਾਂ ਦੀ ਸੁਖਬੀਰ ਸਿੰਘ ਬਾਦਲ ਤੇ ਭਗਵੰਤ ਮਾਨ ਮੁੱਖ ਮੰਤਰੀ ਦੀ ਇਹ ਅਦਾਲਤ 'ਚ ਚੱਲ ਗਈ ਤੇ ਸੁਖਬੀਰ ਹੋਣਾ ਤੋਂ ਵੀ ਨਾਲ ਹੀ ਰਿਐਕਸ਼ਨ ਆ ਗਿਆ ਕਹਿੰਦਾ ਕੋਈ ਨਾ ਫਿਰ ਅਦਾਲਤ 'ਚ ਟੱਕਰਾਂਗੇ ਅਸੀਂ ਹੁਣ ਇਹ ਦੇਖਦੇ ਕੀ ਆ ਉਹ ਕਹਿੰਦੇ ਵੀ ਅਸੀਂ ਮਾਫ਼ੀ ਮੰਗਾ ਕੇ ਛੱਡਾਂਗੇ ਤੇ ਸੁਖਬੀਰ ਮੁੱਖ ਮੰਤਰੀ ਸਾਹਿਬ ਕਹਿੰਦੇ ਵੀ ਮੈਂ ਮਾਫ਼ੀ ਮੰਗਣ ਵਾਲਾ ਨਹੀਂ ਇੱਕ ਸ਼ਬਦ ਹੋਰ ਵੀ ਸੁਖਬੀਰ ਨੇ ਵਰਤਿਆ ਸੀ ਉਹ ਕਹਿੰਦੇ ਵੀ ਪਿੰਡਾਂ ਦੇ ਵਿੱਚ ਮਲੰਗ ਹੁੰਦੇ ਆ ਉਹਨਾਂ ਨੂੰ ਕਹਿੰਦੇ ਪਿੰਡ 'ਚ ਕੋਈ ਸਤਰੀ ਕਾਲ ਵੀ ਨਹੀਂ ਬੁਲਾਉਂਦਾ ਇਹ ਕਹਿੰਦਾ ਜਿਹੜੇ 13,000 ਪਿੰਡਾਂ ਦੇ ਵਿੱਚ 30-35,000 ਮਲੰਗ ਸੀਗੇ ਨਾ ਉਹ ਇਹ ਝਾੜੂ ਵਾਲੇ ਸੀਗੇ ਉਹਦਾ ਜਵਾਬ ਵੀ ਮੁੱਖ ਮੰਤਰੀ ਨੇ ਅੱਜ ਦਿੱਤਾ ਉਹ ਕਹਿੰਦੇ ਵੀ ਮਲੰਗ ਬਣਾਇਆ ਇਹਨਾਂ ਨੇ ਤੁਸੀਂ ਕਹਿੰਦਾ ਜੱਦੀ ਪੁਸ਼ਤੀ ਸਰਦਾਰ ਬਣ ਗਏ ਪੰਜਾਬ ਦੇ ਲੋਕਾਂ ਨੂੰ ਮਲੰਗ ਬਣਾ ਗਏ ਤੇ ਇਹਨਾਂ ਮਲੰਗਾਂ ਦੇ ਸਿਰ ਤੇ ਤੁਸੀਂ ਇੰਨਾ ਸਾਲ ਰਾਜ ਕਰਦੇ ਰਹੇ ਆ ਤੇ ਆਪਦਾ ਤੁਸੀਂ ਕਹਿੰਦੇ ਨੌਜਵਾਨ ਕਹਿੰਦੇ ਸਾਡਾ ਪੰਜਾਬ ਦੀ ਸ਼ਾਨ ਆ ਜਿਹੜਾ ਮੇਰੇ ਨਾਲ ਨੌਜਵਾਨ ਜੁੜਿਆ ਉਹ ਮਲੰਗ ਆ ਸੋ ਇਹ ਜਿਹੜੀ ਆ ਇਹ ਇੱਕ ਆਹਟ ਆ 2024 ਦੀਆਂ ਚੋਣਾਂ ਦੀ ਸ਼ੁਰੂਆਤ ਹੋ ਚੁੱਕੀ ਆ ਉਹਦੇ ਲਈ ਆ ਜਿਹੜੀ ਸ਼ਬਦਾਵਲੀ ਹੋ ਰਹੀ ਆ ਜੋ ਲੜਾਈ ਭੜਾਈ ਜੋ ਅਦਾਲਤ ਦੇ ਵਿੱਚ ਰੁਕ ਕਰਨਾ ਇਹ ਸਾਰਾ ਉਸ ਦਾ ਇੱਕ ਬੇਸ ਬਣ ਰਿਹਾ ਉਹਦਾ ਆਧਾਰ ਬਣ ਰਿਹਾ ਕਿਉਂਕਿ 2024 ਦੀਆਂ ਚੋਣਾਂ ਨੂੰ ਬਹੁਤਾ ਸਮਾਂ ਨਹੀਂ ਹੁਣ 4 ਕੁ ਮਹੀਨੇ ਰਹਿ ਗਏ ਨਵੰਬਰ ਜਾ ਰਿਹਾ ਦਸੰਬਰ 1 ਆ
खत्म हो गए, 3-4 महीने हो रहे क्योंकि चोन जाबता लागू हो जाता हूं। सो यह सारा कुछ चोणा देख के एक सियासत जी पंजाब की नवी दिशा लैन लग पी। सो यह मंदभागा जी जो भी शब्दावली वरती जा रही है यह दोनों पासों को चाहे अपोजिशन है चाहे जिहड़े इस वेले सत्ता दे विच नहीं किते सत्ता दे विच हुंदे सी सो वह भी मर्यादा भुलदे जा रहे हैं। सो आप कह सकते हैं चलो आप भगवंत मान का एक आपका लहजा जो कमेडी दे विच गल करते हैं क्योंकि कमेडियन रहे हैं सो उन्हां दा हले भी लहजा उसी तरह का उस तरह के वह जो टोटके लैके आते हैं कि कई दे विच कोई सच्चाई भी होंगी है कई बारी जस्ट एंटरटेन करने वास्ते सामने जी है शब्दावली उस तरह की वरतते हैं पर फिर भी जो एक दूजे को संबोधन करना वो विचार वक्खो वक्खरे हो सकते हैं पार्टी वक्खो वक्खरी हो सकती है थोड़ा जी थोड़ी वैल्यूज पार्टी दी वक्खरो वक्खरी हो सकती हैं पर एक बोलण का जिहड़ा लहजा जां बोलण की एक मर्यादा वह नहीं आपां नूं इन्हां नूं खास करके जी कोई भी बंदा जी मर्यादा की उलंघा नहीं करनी चाहिए। तो इसे मैं उही कह लगा सीगा वी चलो भगवंत मान तां मन्निया तुसीं कहिंदे कंकार आ उहदा लहजा उस तरह का जो पुराना वरतदा सी पर सुखबीर सिंह बादल का सरदार प्रकाश सिंह बादल के पुत्र है जिन्हां दी अज भी तारीफ की जाती है उन्हें काका बच्चा तो सिवाय किसी को अज तक संबोधन नहीं किया जे किसी को एस अफसर भी बुलाना साहब तो बिना नहीं बुलाते थे जे किसी MLA मंत्री बुलाना तां भी साहब तो बिना नहीं बुलाते थे। सो उन्हां दे पुत्र होने के नाते जे अगला इदां दा बोलता तो घट्टो घट सुखबीर सिंह उन्हां नूं भी ये लहजा अपना नहीं अपनाना चाहिए कि मैं जिवें वह बोलता उवें बोला उसनूं आपां नहीं तोड़ना चाहिए जे वह परंपरा वह तोड़ते हैं उन्होंने अपना ही भी वक्री एक हजार वाले ने अपना यह रहने दो साड़ी अपनी जी परंपरा चली आई है रवायत चली आई है उन्होंने तोड़ना चाहिए घट्टो घट इन्हों अपना जरा बोलन लगिया सत्कार रिस्पैक्ट जरूर रखनी चाहिए क्योंकि आप उस बंदे नू रिस्पैक्ट नहीं देंगे आप जिस कुर्सी से बैठा उन्होंने रिस्पैक्ट दे उस कुर्सी से की पता कम कि बहना पक्का तो बैठा नहीं कोई भी अज तक उस कुर्सी तो उतर जाना अज नहीं कल नहीं मर्यादा दूजे दी भावनावां कदर करनी चाहिए है। चलो देखते हैं जी आने वाले समय हो सकता इन्होंने चीजों के सुधार हो सो आप अगली खबर वाल अगली खबर जी आ रही है पराली को लेके है जी जी पराली अग लाई जा रही है पर जो वातावरण दूषित हो रहा सह लेना मुश्किल हो रहा मैं कई बार मैं इन्होंने दिनों के हिंदुस्तान आने का मौका मिलया और मैं देखा कई बार जो तुम सह लें हो ना तो मूँह के इस तरह धुआं निकलता जिस तरह सियालों के मूँह के भाप भाप निकलती है इस तरह वो तुम उ लेने आपके अंदर थोड़े लंग्स चाहता पंजाब के पहला ही साडा इम्यून सिस्टम वीक हो चुका पेस्टिसाइड करके और रेक करके और जो इतना वातावरण वो जरा आप कैंसर की बीमारी जी हम जी आम देखने को मिलती है बिकॉज ऑफ सा इम्यून सिस्टम ही है। सो जो इस दो महीनों के महीना डेढ़ महीना जो इस धुआं रहा वो बहुत लोगों को मुश्किल आती है बहुत सारिया बीमारियां भी लगदी हैं। सो यू लैके की किया जा रहा पिछली बारी सरकार कह रही थी कि असी नवे कानून बनावे नवी असी फैक्ट्रियां लावे जितों गत्ता बनूगा लोगों एक्सट्रा जी साडे किसान हैगी एक्सट्रा इनकम होगी। सो इस वेले की हालात है जी पराली नूं लैके की सियासत हो रही है। देखो जी आम आदमी पार्टी ने जी सत्ता से आने को पहला बड़ा कहना सीगा जी अभी डीकंपोज करेंगे असं कैमिकल लियावांगे असं आ सिटांगे असं ओ सिटांगे पराली सड़न नहीं देनी है पंजाब की सरकार जी पहली है कैप्टन की नकमी है कि किसानों को बदनाम कर रही है किसानों को पराली साड़न लिए मजबूर कर रही है पर ऐतकी ना तो कितने डीकंपोज मिले कितने ना पराली में चुकन का कोई प्रबंध मिले ना गठा का मिले ना कोई फैक्ट्री लगी ना गत्ता वाली कुछ नहीं ना ही वह कैमिकल आया जरा कि केजरीवाल साहब खुद कहा करते पराली तो क्या हम तो एक बार में संभाल लेंगे पर वह सारा कुछ गाज फिर डिगदी आ के किसानों के किसान नहीं चाहता मैं पराली को अग लावा जो कोई चारा नहीं समा थोड़ा बच जाता किसी ने अगर मटर बीजने किसी ने आलू लाने हैं उस तो बाद फिर कणक बीजनी है वह बेचारा की करे इनू चकन देखो हम सेंटर का काम है झोना तो लै जाती सेंटर चक के क्योंकि पंजाब तो खाता ही नहीं पंजाब का 2% क्या 3% खपत है सारी झोना जाता ही सेंटर के कोल है दक्षण वाले पासे झोना तो लै जाती वह तो पराली सड़ जाती किसानों के सिर के उत्ते भी आपे संभव
ਉਹਨੂੰ ਸਾਂਭਣ ਲਈ ਕੋਈ ਪ੍ਰਬੰਧ ਨਹੀਂ ਕਰਦੇ ਤੇ ਇੱਥੋਂ ਤੱਕ ਕਿ ਮਸ਼ੀਨਾਂ ਦਾ ਕਿਹਾ ਸੀਗਾ ਕਿ ਹੈਪੀ ਸੀਡਰ ਕਦੇ ਸਰਫੇਸ ਸੀਡਰ ਬਣਾਤਾ, ਉਹਦੇ ਵਿੱਚ ਵੀ ਘੁਟਾਲਾ ਨਿਕਲਿਆ 140 ਕਰੋੜ ਰੁਪਏ ਦਾ। ਉਹ ਮਸ਼ੀਨਾਂ ਪਹੁੰਚਿਆ ਹੀ ਨਹੀਂ, ਕਾਗਜ਼ਾਂ 'ਚ ਪੈ ਗਈਆਂ ਕਿਸਾਨਾਂ ਕੋਲ, ਪਹੁੰਚਿਆ ਹੀ ਨਹੀਂ ਤੇ ਇਹ ਦਾਅਵਾ ਕਰਦੇ ਰਹੇ ਕਿ 1.25 ਲੱਖ ਮਸ਼ੀਨ ਪਹੁੰਚ ਗਈ। ਹੁਣ 12-13 ਹਜ਼ਾਰ ਪਿੰਡ ਆ, 1.25 ਲੱਖ ਮਸ਼ੀਨ ਪਹੁੰਚ ਗਈ ਹੋਵੇ ਤੇ ਫੇਰ ਵੀ ਪਰਾਲੀ ਸਾੜਦੇ ਹੋਣ, ਇਹ ਵੀ ਕੋਈ ਗੱਲ ਹਜਮ ਨਹੀਂ ਹੁੰਦੀ। ਸੋ ਤੁਲ ਮਿਲਾ ਕੇ ਦੇਖਿਆ ਜਾਵੇ ਤਾਂ ਕਿਸਾਨਾਂ ਦੇ ਸਿਰ ਤੇ ਇਹ ਮੜਿਆ ਗਿਆ। ਸੁਪਰੀਮ ਕੋਰਟ ਨੇ ਵੀ ਇੱਥੋਂ ਤੱਕ ਕਹਿਤਾ ਵੀ ਕਿਉਂ ਨਾ ਝੋਨਾ ਹੀ ਬੀਜਣਾ ਬੰਦ ਕਰ ਦਈਏ। ਉਹਨਾਂ ਨੇ ਹਦਾਇਤ ਕਰਤੀ, ਉਹਨਾਂ ਨੇ ਸੰਬੰਧਿਤ ਜ਼ਿਲ੍ਹਿਆਂ ਦੇ SSP ਗਾਹਾਂ ਥਾਣਿਆਂ ਦੇ ਫਿਰ SHO ਉਹ ਸਾਰਿਆਂ ਨੂੰ ਜ਼ਿੰਮੇਵਾਰ ਦੱਸਦਿਆਂ ਤੇ ਪੰਜਾਬ ਸਰਕਾਰ ਦੇ ਪੰਜਾਬ ਦੇ ਪੁਲਿਸ ਜਿਹੜੇ ADGP ਜਿਹੜੇ ਲਾਅ ਐਂਡ ਆਰਡਰ ਆ ਸਪੈਸ਼ਲ DGP ਸੋਰੀ ਅਰਪਿਤ ਸ਼ੁਕਲਾ ਹੋਣੀ, ਉਹਨਾਂ ਨੇ ਤਾਂ ਆਰਡਰ ਹੀ ਕਰਤਾ ਸੀਗਾ ਕਿ ਇਹ ਬੜੀ ਸਖ਼ਤੀ ਨਾਲ ਸੁਪਰੀਮ ਕੋਰਟ ਦਾ ਆਰਡਰ ਲਾਗੂ ਕਰਾਂਗੇ। ਔਰ 2-3 ਦਿਨ ਤੋਂ ਇਹਦੀ ਸਖ਼ਤੀ ਕੀਤੀ ਵੀ ਹੋਈ ਆ, 1 ਦਿਨ ਦੇ ਵਿੱਚ ਹੀ ਤਕਰੀਬਨ 83 ਪਰਚੇ ਹੋਏ ਹਨ ਆ, ਪਰ ਇੱਕ ਡਰਾਵੇ ਦੇ ਤੌਰ ਤੇ ਕਹਿ ਲਓ, ਪਰ ਕਿਸਾਨਾਂ ਦੇ ਵਿੱਚ ਦਹਿਸ਼ਤ ਜ਼ਰੂਰ ਆ। ਕਿਸਾਨ ਕਹਿੰਦੇ ਅਸੀਂ ਕਾਹਨੂੰ ਅੱਗ ਲਾਉਂਦੇ, ਸਾਨੂੰ ਤਾਂ ਲਾਉਣ ਦੀ ਲੋੜ ਹੀ ਨਹੀਂ। ਪਰ ਫਿਰ ਵੀ ਦੇਖਿਆ ਜਾਵੇ ਤਾਂ ਕਿਸਾਨਾਂ ਦੀ ਬਾਂਹ ਫੜਨ ਵਾਲਾ ਹੀ ਸਰਕਾਰ ਨਾ ਤਾਂ ਪਹਿਲੀਆਂ 'ਚ ਕੋਈ ਸੀਗੀ ਤੇ ਨਾ ਹੁਣ ਆ। ਸਿਆਸਤ ਜ਼ਿਆਦਾ ਆ ਤੇ ਹਰ ਵਾਰ ਇਹ ਰੌਲਾ ਪੈਂਦਾ ਸੀਗਾ ਵੀ ਦੇਖੋ ਪੰਜਾਬ ਤੋਂ ਨਿਕਲਿਆ ਧੂੰਆਂ ਦਿੱਲੀ ਪਹੁੰਚ ਜਾਂਦਾ, ਵੀ ਇਹੋ ਜਿਹਾ ਪਤਾ ਨਹੀਂ ਕਿਹੜੀ ਹਵਾ ਆ ਜਿਹੜੀ ਪੰਜਾਬ ਤੋਂ ਚੱਕ ਕੇ ਸਿੱਧੀ ਦਿੱਲੀ ਪਹੁੰਚਾ ਦਿੰਦੀ, ਹਰਿਆਣੇ 'ਚ ਕਿਤੇ ਲੱਭਦੀ ਨਹੀਂ, ਹਰਿਆਣੇ ਦੇ ਵਿੱਚ ਕਿਤੇ ਧੂੰਆਂ ਰਹਿੰਦਾ ਹੀ ਨਹੀਂ। ਉਹਦਾ ਵੀ ਇਹ ਆ ਵੀ ਰੁੱਖ ਜਿੱਦਾਂ ਹਵਾ ਦਾ ਦਿੱਲੀ ਵੱਲ ਨਹੀਂ ਹੁੰਦਾ, ਇੱਧਰ ਪਾਕਿਸਤਾਨ ਨੇੜੇ ਆ, ਬਿਲਕੁਲ ਅੰਮ੍ਰਿਤਸਰ ਬਾਰਡਰ ਦੇ ਆ, 100-150 ਕਿਲੋਮੀਟਰ ਤੇ ਬਾਰਡਰ ਲੱਗ ਜਾਂਦਾ, ਤਾਂ ਉੱਥੇ ਉੱਧਰ ਨੂੰ ਨਹੀਂ ਜਾਂਦਾ, ਉਹ 400 ਕਿਲੋਮੀਟਰ ਦਿੱਲੀ ਵੱਲ ਨੂੰ ਜਾਂਦਾ। ਤੇ ਇਹ ਵੀ ਇੱਕ ਬਦਨਾਮ ਕਰਨ ਦੀ ਸਾਜਿਸ਼ ਹੀ ਸੀਗੀ, ਕੀਤਾ ਕੁਛ ਨਹੀਂ ਕਿਸੇ ਨੇ, ਨਾ ਤਾਂ ਕੋਈ ਇਹਦੇ ਸੰਬੰਧ ਕੋਈ ਕੀਤਾ। ਹਜੇ ਵੀ ਉਹ ਕਹੀ ਜਾਂਦੇ ਆ, ਮੁੱਖ ਮੰਤਰੀ ਸਾਹਿਬ ਵੀ ਆਹ ਸ਼ਹੀਦ ਕਰਤਾਰ ਸਿੰਘ ਸਰਾਭੇ ਦੀ ਜਿਹੜੀ ਸ਼ਹੀਦੀ ਜਯੰਤੀ ਸੀਗੀ, ਦਿਹਾੜਾ ਸੀਗਾ, ਸੋਰੀ ਸ਼ਹੀਦੀ ਦਿਨ ਸੀਗਾ, ਉਦਣ ਉਹਨਾਂ ਨੇ ਉੱਥੇ ਬੋਲ ਕੇ ਗਏ ਆ ਵੀ ਦੇਖੋ ਆਪਾਂ ਆਪਣੇ ਧੂੰਆਂ ਜਿਹੜਾ ਪਰਾਲੀ ਸਾੜ ਕੇ ਆਪਾਂ ਆਪਣੇ ਆਪ ਨੂੰ ਬਿਮਾਰ ਕਰ ਰਹੇ ਹਾਂ, ਆਪਣੇ ਬੱਚਿਆਂ ਨੂੰ ਬਿਮਾਰ ਕਰ ਰਹੇ ਹਾਂ, ਇਹਨੂੰ ਬੰਦ ਕਰਦੇ ਕਿਉਂ ਨਹੀਂ ਕਰਦੇ ਬੰਦ? ਕਹਿੰਦੇ ਪਰਾਲੀ ਦਾ ਹੱਲ ਵੀ ਕਰ ਲਾਂਗੇ। ਹੁਣ ਪਤਾ ਨੀ ਪਰਾਲੀ ਦਾ ਹੱਲ 1.5 ਸਾਲ ਤਾਂ ਇਹਨਾਂ ਨੂੰ ਹੋ ਗਿਆ, ਹੁਣ ਕਦੋਂ ਕਰਨਾ? ਅਗਲੇ ਸੀਜ਼ਨ ਦੇ ਵਿੱਚ ਫਿਰ ਅਸੀਂ ਰੌਲਾ ਪੈਣਾ ਆ। ਪਰ ਫਿਲਹਾਲ ਜਿਹੜਾ ਆ ਉਹ ਵੈਸੇ ਝੋਨਾ ਜਿਹੜਾ ਆ ਖਤਮ ਹੋਣ ਕੰਡੇ ਆ, ਵਾਢੀ ਵਾਢੀ ਖਤਮ ਹੋ ਚੱਲੀ ਆ ਝੋਨੇ ਦੀ, ਤਾਂ ਕਰਕੇ ਥੋੜਾ ਜਿਹਾ ਘਟਾ ਹੋਇਆ ਤਾਂ ਮੌਸਮ ਦੇ ਵਿੱਚ ਥੋੜਾ ਫਰਕ ਪਿਆ। ਪਿੱਛੇ ਜੇ ਦਿਵਾਲੀ ਤੋਂ 1 ਦਿਨ ਪਹਿਲਾਂ ਮੀਂਹ ਪਿਆ ਸੀ ਤਾਂ ਵੀ ਬਿਲਕੁਲ ਸਾਫ਼ ਹੋ ਗਿਆ ਸੀਗਾ, ਪਰ ਉਸ ਤੋਂ ਬਾਅਦ ਦਿਵਾਲੀ ਦੇ ਪਟਾਕੇ ਚੱਲੇ ਉਹ ਕਿਸੇ ਨੇ ਦੇਖੇ ਨੀ, ਦੁਸਹਿਰੇ ਦੇ ਪਟਾਕੇ ਚੱਲੇ ਉਹ ਕਿਸੇ ਨੇ ਦੇਖੇ ਨੀ, ਬਸ ਉਹ ਕਿਸਾਨਾਂ ਦੇ ਉੱਤੇ ਹੀ ਆ ਵੀ ਪਰਾਲੀ ਸਾੜਦੇ ਪਰਾਲੀ ਚੜ੍ਹਦੇ। ਹਾਲਾਂਕਿ ਪਰਾਲੀ ਦੇ ਧੂੰਏ ਨਾਲੋਂ ਪਟਾਕਿਆਂ ਦਾ ਧੂੰਆਂ ਜਿਹੜਾ ਜ਼ਿਆਦਾ ਜਾਨਲੇਵਾ, ਪਰ ਉਹ ਦਿਵਾਲੀ ਵਾਲੇ ਦਿਨ ਕੁਦਰਤੀ ਰੱਬ ਨੇ ਮੀਂਹ ਪਾਤਾ, 2 ਦਿਨ ਲੰਘ ਗਏ ਤੇ ਉਸ ਤੋਂ ਬਾਅਦ ਕਿਸੇ ਨੇ ਨਾਂ ਵੀ ਨਹੀਂ ਲਿਆ, ਕਿਉਂਕਿ ਦਿਵਾਲੀ ਵਾਲੇ ਦਿਨ ਪਟਾਕਿਆਂ ਦਾ ਹਾਲ ਇਹ ਹੋ ਗਿਆ ਸੀਗਾ ਕਿ ਪੰਜਾਬ ਦੇ ਵਿੱਚ ਉਦੋਂ ਝੋਨਾ ਵੀ ਹੈ ਨਹੀਂ ਸੀ ਕਿਉਂਕਿ ਮੀਂਹ ਪੈ ਕੇ ਹਟਿਆ ਸੀ, 2 ਦਿਨ ਉਹ ਗਿੱਲਾ ਹੋ ਗਿਆ, ਖੇਤ ਗਿੱਲੇ ਹੋ ਗਏ, ਵਾਢੀ ਬੰਦ ਹੋ ਗਈ ਸੀਗੀ। ਉਹ ਸਭ ਤੋਂ ਵੱਧ ਜ਼ਹਿਰੀਲਾ ਦਿਨ ਉਦਣ ਸ਼ਾਮ ਨੂੰ ਰਾਤ ਨੂੰ ਹੋਇਆ ਸੀ ਦਿਵਾਲੀ ਵਾਲੇ ਦਿਨ, ਪਰ ਕਿਸੇ ਨੇ ਉਹਦਾ ਨਾਮ ਹੀ ਲਿਆ। ਜਦੋਂ ਸਾਫ਼ ਹੋ ਗਿਆ ਵਾਢੀ ਦੁਬਾਰਾ ਸ਼ੁਰੂ ਹੋ ਗਈ, ਫਿਰ ਉਹੀ ਕਿਸਾਨਾਂ ਨੇ ਪਰਾਲੀ ਸਾੜਤੀ, ਜੇ ਧੂੰਆਂ ਆ ਗਿਆ। ਸੋ ਇਹਦਾ ਹੱਲ ਜਿੰਨਾ ਚਿਰ ਨਹੀਂ ਲੱਭਦਾ, ਕਿਸਾਨ ਵੀ ਬੇਵਸਿਆ, ਆਪਾਂ ਕਿਸਾਨਾਂ ਨੂੰ ਕਹਿ ਕਹਿ ਕੇ ਥੱਕ ਗਏ ਵੀ ਭਾਈ ਪਰਾਲੀ ਨੂੰ ਨਾ ਅੱਗ ਲਾਓ, ਨਾ ਅੱਗ ਲਾਓ, ਕਿਉਂ? ਆਪਾਂ ਆਪਣੀ ਸਰਕਾਰਾਂ ਤਾਂ ਬਦਲਦੀਆਂ ਰਹਿਣੀਆਂ, ਇਹਨਾਂ ਨੇ ਕਿਹੜਾ ਕਿਸੇ ਨੇ ਬਾਹ ਬਣਨੀ ਆ? ਪਰ ਉਹਦਾ ਕੋਈ ਹੱਲ ਸਾਨੂੰ ਦਿਸਦਾ ਨਹੀਂ। ਕਈ ਸਿਆਣੇ ਕਿਸਾਨ ਹੈਗੇ ਜਿਹੜੇ ਕਹਿੰਦੇ ਸੀ ਕਦੇ ਅੱਗ ਲਾਈ ਨਹੀਂ, ਸਾਡਾ ਤਾਂ ਉਦਾਂ ਹੀ ਕਈਆਂ ਨੇ ਬੀਜੀ ਵੀ ਆ, ਪਰ ਉਹ ਫਿਰ ਵੀ ਅਜੇ 50% ਤੋਂ ਵੀ ਘੱਟ ਆ ਜਿਹਨਾਂ ਨੇ ਇਹ ਕੰਮ ਚੱਕਿਆ। ਅਗਲਾ ਜਿਹੜਾ 60-65% ਹਜੇ ਵੀ ਜਿਹੜਾ ਉਹ ਇਦਾਂ ਦਾ ਕੰਮ ਚੱਲਦਾ। ਬਿਲਕੁਲ ਜੀ, ਆਪਾਂ ਕੀ ਅਵੇਅਰਨੈਸ ਤਾਂ ਹੈਗੀ ਆ ਹਰ ਇੱਕ ਛੋਟੇ ਤੋਂ ਲੈ ਕੇ ਵੱਡੇ ਕਿਸਾਨ ਨੂੰ ਕਿ ਪਰਾਲੀ ਨੂੰ ਅੱਗ ਨਹੀਂ ਲਾਉਣੀ, ਉਹਦੇ ਨਾਲ ਵਾਤਾਵਰਨ ਖਰਾਬ ਹੁੰਦਾ, ਪਰ ਉਹ ਵੀ ਮਜਬੂਰ ਆ ਕਿਉਂਕਿ ਉਹਨਾਂ ਕੋਲ ਕੋਈ ਚਾਰਾ ਨਹੀਂ ਆ ਕਿ ਉਹ ਕਿਵੇਂ ਉਹਨੂੰ ਸੋਲਿਊਸ਼ਨ ਦੇਣ ਇਸ ਪ੍ਰੋਬਲਮ ਦਾ। ਸੋ ਇਹ ਜਿਹੜਾ ਸੋਲਿਊਸ਼ਨ ਆ ਇਹਦਾ ਸਰਕਾਰਾਂ ਹੀ ਲੱਭ ਸਕਦੀਆਂ, ਗਾਈਡ ਕੀਤਾ ਜਾ ਸਕਦਾ। ਅਵੇਅਰਨੈਸ ਪ੍ਰੋਪਰ ਹੈਗੀ ਆ ਹਰ ਇੱਕ ਛੋਟੇ ਵੱਡੇ ਕਿਸਾਨ ਨੂੰ ਕਿ ਪਰਾਲੀ ਨੂੰ ਅੱਗ ਨਹੀਂ ਲਾਉਣੀ, ਹਰ ਸਾਲ ਰੌਲਾ ਪੈਂਦਾ, ਪਰ ਇਹਨੂੰ ਮਜਬੂਰੀਆਂ ਕਾਰਨ ਲਾਉਣਾ ਪੈਂਦਾ, ਉੱਥੇ ਆਪਾਂ ਕਹਿੰਦੇ ਹਾਂ ਕਿ ਕਿਸਾਨ ਵੀ ਬੇਬਸ ਆ। ਸੋ ਇੱਕ ਜੀ ਹੋਰ ਆਪਾਂ ਅਗਲੀ ਖਬਰ ਵੱਲ ਚੱਲਦੇ ਹਾਂ, ਪੰਜਾਬ ਕ੍ਰਾਂਤੀ ਰੈਲੀ, ਇਹ ਚੱਲ ਰਹੀਆਂ ਜੀ ਰੈਲੀਆਂ ਜਿਹੜੀਆਂ ਪੰਜਾਬ ਦੇ ਵਿੱਚ, ਇਹ ਕਿਹੜੀ ਕ੍ਰਾਂਤੀ ਲੈ ਕੇ ਆਉਣੀ ਆ? ਇਹ ਸਾਡੇ ਆਪਣੇ ਜਿਹੜੇ ਆਪ ਵਾਲੇ ਜਿਹੜੇ ਕਰ ਰਹੇ ਹੈਗੇ ਆ, ਇਹਦਾ ਮਕਸਦ ਕੀ ਹੈ, ਏਜੰਡਾ ਕੀ ਹੈ, ਅਤੇ ਇਹ ਕਿਹੜੀ ਹੁਣ ਹੋਈ ਆ ਹੁਸ਼ਿਆਰਪੁਰ ਦੇ ਵਿੱਚ ਰੈਲੀ ਜੇ ਮੈਂ ਨਹੀਂ ਗਲਤ, ਤਾਂ ਉਹਦੇ 'ਚ ਕਿਹੜੇ ਕਿਹੜੇ ਮੁੱਦੇ ਪਾਸ ਕੀਤੇ ਗਏ ਅਤੇ ਉਹ 'ਚੋਂ ਨਿਕਲਿਆ ਕੀ, ਆਊਟਕਮ ਕੀ ਨਿਕਲੀ ਆ? ਇਹ ਸੀਗੀ ਜੀ ਵਿਕਾਸ ਕ੍ਰਾਂਤੀ ਰੈਲੀ ਹੁਸ਼ਿਆਰਪੁਰ 'ਚ ਹੋਈ ਆ, 867 ਕਰੋੜ ਦੇ ਪ੍ਰੋਜੈਕਟਾਂ ਦਾ ਉੱਥੇ ਐਲਾਨ ਕੀਤਾ, ਨੀਂਹ ਪੱਥਰ ਕੁਝ ਕੁ ਰੱਖਿਆ, ਕੁਝ ਕੁ ਰੱਖਣ ਦਾ ਕਹਿ ਦਿੱਤਾ। ਪਰ ਇੱਥੇ ਸਮਝ ਲੋਕ ਇਹ ਜਾਣਨਾ ਚਾਹੁਣਗੇ, ਚਾਹੁੰਦੇ ਵੀ ਹੋਣਗੇ ਵੀ ਸਰਕਾਰ ਕਾਂਗਰਸ ਦੀ ਵੀ ਰਹੀ ਹੈ 2 ਵਾਰ ਪੰਜਾਬ ਦੇ ਵਿੱਚ, ਔਰ ਉਹ ਕਾਂਗਰਸ ਪੰਜਾਬ ਦੀ ਸਰਕਾਰ ਦੀ ਸਾਰੀ ਸੈਂਟਰ ਤੋਂ ਹਾਈਕਮਾਂਡ ਤੋਂ ਚੱਲਦੀ ਸੀ, ਸੋਨੀਆ ਗਾਂਧੀ, ਰਾਹੁਲ ਗਾਂਧੀ।
जिन्हें भी पंजाब दे विच कैप्टन वेले दोनों की टर्मा वेले नींह पत्थर रखे उद्घाटन किया आ, मैनू नहीं लगता भी कभी भी ना तो कदे राहुल आया होगा ना सोनिया तो ना प्रियंका, पर आ डेढ़ साल हो गए आ जदों भी कितने माड़ा जिहा भावें सीवरेज का भी उद्घाटन करना हुंदा तां केजरीवाल साहब आ जांदे आ, माड़ा जिहा कोई लैब का उद्घाटन करना हुंदा तां भी केजरीवाल साहब आ जांदे आ, रंग रोगन करके दुबारा इमारत तैयार की होंगी उन्होंने चलाना हुंदा तां केजरीवाल साहब आ जांदे आ, वो सारा कुछ ही डिपेंड केजरीवाल साहब ते ही आ। तो पंजाब के लोग हुण तां तकरीबन जान ही गए होणे यार मुख्यमंत्री है कौन पंजाब का। सो ये हुशियारपुर दे विच रैली सी, मुख्यमंत्री अपने सीगे ते दिल्ली दे मुख्यमंत्री अरविंद केजरीवाल सीगे उत्थे। पहला तो उन्होंने बीते दिन तो ही 850 बसा सरकारी लाती सगियां, ये सारा कुछ ढोआ ढोई जिम्मे अगे भी करते हूँ भी की उन्होंने। तो ये दौरान ही एक मैं गल जोड़ देवा, किसानों ने भी 21 तरीक न प्रदर्शन जहा करना, तो किसान के एक आगू ने सोशल मीडिया से पाता भी असी भी 21 में एक रैली करनी है, सानू सरकारी बसा देंगे। बड़ी हसोजनी वाली गल है, थले मजाक बड़ा होया भाई यार दस ये तो सरकारी रैली होगी, किसानों की तो रैली रही नहीं, मतलब उन्हें तंज सरकार से कसिया सानू भी दे दो बसा भाई असं भी रैली कर लीए। सो उस रैली के उन्होंने एक बड़े दमखम जोर शोर न कहा मुख्यमंत्री साहब ने, कहते दे, देखो मैं पूरा शर्त ला के मतलब कहा कि आ भी हारूगा आ भी हारूगा आ भी हारूगा आ भी हारूगा, सारे हार गए। हूँ कहते भी हूँ इन्हों पता लगा कि भाव बिकती है, तो गह भी पता लगेगा, कहते आने वाली लोग सभा चोणों के साड़ी पार्टी मतलब आम आदमी पार्टी 13 दियां 13 सीटा जितती है, तो उन्होंने 13 तो अलावा 14वीं एक चंडीगढ़ की भी कहती, कहते चंडीगढ़ वाली सीट भी अं 14-0 जित के जावे। ये तो हम समा दसू किस कि आता है किमें लोग लेंगे लोग सभा चोणों से पता लगू, पर उ दावे जा रहे थे हकीकत की किया की नहीं किया, विरोधी धर ने हूँ आपे फरोला फराली कर लग पैनी है, वह नुकता चिन्ह आपे सामने आ जाना कि उत्थे करके गए थे सिकी और विकास क्रांति रैली जिद इन्ने करोड़ का प्रोजेक्ट का सीगा, तो उ दो तीन सीवरेज वाला भी रखा हुआ है कुछ नहीं पत्थर। सो कुल मिला के इन्होंने अपनी एक आम आदमी पार्टी की जो मैं कह सरकार की और परसनल रैली सी। सो हाँ वादी जी आप अगली खबर वाल जी कोटो कोट ही हो रहे हैं संजय सिंह विक्रम मजीठिया केजरीवाल ने भी संजय सिंह होना ने दोष लाया नशिया का तस्कर या नशा बेचता जो भी 2017 बहुत रौला पाया उदो। फिर विक्रम सिंह मजीठिया ने इन्होंने उत्ते मानहानी का केस किया, केजरीवाल तो लिखती माफी मांग के छुट गया, संजय सिंह ने नहीं अजे माफी मंगी, तो संजय सिंह पेशी भुगत रहा। तो इस वेले दिल्ली शराब घोटाले के मामले च तिहाड़ जेल च बंद आ, तिहाड़ जेल के विचों ही उन्होंने पेशी करने लिए अमृतसर लैके आए आ, पेशी भुगत गया। तो विक्रम मजीठिया हमने भी गए थे पेशी भुगतन लिए, तो उत्थे उन्होंने जो गलबात की गई विक्रम मजीठिया तो कहते देखो मैनू जेल के डकन वाला बंदा आप कहता जेल के पेशी भुगतन आ रहा, कहना भी मैनू तो इन्हों पर तरस ही आता पे, हूँ देखो ये अड़िया पे आया मजीठिया और दूसरा केजरीवाल साहब तो माफी मंग के इन्हें नहीं मंगी आ। सो गल यह 2017 की आ, पेशियां पै रही तरीका पै रही तरीक तो तरीक पै रही आ रहे हैं पेशी भुगतन अगे वैसे आते थे उन्होंने बकायदा सुरक्षा के जेल तो लैके आते हैं तो वापस जाके जेल च रख देंगे। सो यह कदों निपटारा होंगे ये देखने वाली गल। सो अपना जी आलमोस्ट समा समाप्त है, पर जाते जाते आप क्रिकेट की जरूर गल करा क्योंकि जरा इंडिया सैमीफाइनल जित के न्यूजीलैंड हरा के तो उधर आस्ट्रेलिया पहुंचा फाइनल एतवार को कल मैच हैगा इन्हों का फाइनल की कहना चाहोगे इतने जे आप देखिए क्योंकि अपनी आपकी धरती से आप खेड रहे हैं उत्थे जिहड़ा दर्शकों का भी कह सकते हैं कि जिहड़ा कॉन्फिडेंस वह प्लस टीम का जिहड़ा सैल्फ कॉन्फिडेंस है जिहड़ा वह भी वधदा हैगा। सो ये किन्ना क कारगर साबित होया कि अपनी धरती से आप खेड रहे हैं मनोबल भी थोड़ा जा वाधा है लोगों की जी आप कह सकते हैं कि जी वाह वाह होंगी वह भी थोनू कई बार पॉजिटिव पॉइंट बन जाता। सो फाइनल दे विच पहुंची है इंडिया की टीम की कहना चाहोगे जी? बिल्कुल जी एक बहुत फायदा होंगे होम ग्राउंड होम देश होम पब्लिक अपनी पब्लिक जो वाह वाह करती है तो कुदरती मनोबल बढ़ता है कोई शक नहीं। ये फायदा भी मिले है भारत की टीम ने लगातार 10 मैच जीते आ, पहला मैच भी जड़ा खेडिया आस्ट्रेलिया के खिलाफ ही खेडिया हराया, आखिरी मैच फाइनल भी आस्ट्रेलिया के खिलाफ ही है
देखना होगा रोहित शर्मा की जिहड़ी टीम आ ਉਹ 2011 ਵਾਲੇ ਮਹਿੰਦਰ ਸਿੰਘ ਧੋਨੀ ਵਾਲੇ ਵਰਲਡ ਕੱਪ ਜਿੱਤਣ ਦਾ ਇਤਿਹਾਸ ਦੁਹਰਾਉਂਦੀ ਆ ਕਿ ਪੈਟ ਕਮਿੰਸ ਜਿਹੜਾ ਆਸਟ੍ਰੇਲੀਆ ਦਾ ਜਿਹੜਾ ਕੈਪਟਨ ਆ ਉਹ 6ਵੀਂ ਵਾਰ ਵਰਲਡ ਚੈਂਪੀਅਨ ਬਣਨ ਲਈ ਕੀ ਕਰਦਾ ਆ। ਸੋ ਟੀਮ ਬੜੀ ਬੈਲੈਂਸ ਆ, ਟੀਮ ਦੇ ਵਿੱਚ ਸਾਰੇ ਇੰਡੀਆ ਦੇ ਵਿੱਚ ਚਾਹੇ ਬੱਲੇਬਾਜ਼ਾਂ ਦੀ ਗੱਲ ਕਰੀਏ ਚਾਹੇ ਗੇਂਦਬਾਜ਼ਾਂ ਦੀ ਗੱਲ ਕਰੀਏ ਬਹੁਤ ਬੈਲੈਂਸ ਆ। ਇਸ ਵਾਰ ਮਿਲੀਅਨ ਤਾਂ ਅੱਗੇ ਕੀ ਹੁੰਦਾ ਸੀ ਕਿ ਜੇ ਬੱਲੇਬਾਜ਼ ਸਟਾਰਟਿੰਗ ਪੁਆਇੰਟ ਦੇ ਵਿੱਚ ਚੱਲ ਜਾਂਦੇ ਸੀ ਤਾਂ ਟੇਲ ਐਂਡਰ ਕੁਛ ਕਰਦੇ ਨਹੀਂ ਸੀ ਹੁੰਦੇ ਤੇ ਉਹ ਸਾਰਾ ਦਾਰੋਮਦਾਰ ਗੇਂਦਬਾਜ਼ਾਂ ਤੇ ਆ ਜਾਂਦਾ ਸੀ। ਹੁਣ ਜਿਹੜੀ ਇੱਕ ਬੈਲੈਂਸ ਆ, ਜੇ ਬੱਲੇਬਾਜ਼ ਸਹੀ ਕਰਦੇ ਆ ਤੇ ਮਗਰ ਗੇਂਦਬਾਜ਼ ਵੀ ਬੈਠੇ ਆ, ਉਹ ਕਹਿੰਦੇ ਕੋਈ ਨਾ ਜੀ ਅਸੀਂ ਵੀ ਬੈਠੇ ਆ। ਆ ਜਿਹੜਾ ਨਿਊਜ਼ੀਲੈਂਡ ਦੇ ਨਾਲ ਸੈਮੀਫਾਈਨਲ ਹੋਇਆ ਉਹਦੇ ਵਿੱਚ ਤਾਂ ਜਲਵਾਯੂ ਇਹੋ ਜਿਹਾ ਦਿਖਾਲ ਦਿੱਤਾ ਵੀ ਕਦੇ ਦੇਖਿਆ ਨਹੀਂ ਹੋਣਾ। ਵਿਰਾਟ ਕੋਹਲੀ ਨੇ 50 ਸੈਂਕੜੇ ਮਾਰਤੇ, ਸਚਿਨ ਤੇਂਦੁਲਕਰ ਦਾ ਰਿਕਾਰਡ ਤੋੜਤਾ, ਮੁਹੰਮਦ ਸ਼ਮੀ ਜਿਹਨੂੰ ਪਹਿਲੇ 4 ਮੈਚ ਖੜਾ ਹੈ ਨਹੀਂ ਸੀਗਾ ਉਹ ਹਾਰਦਿਕ ਪਾਂਡਿਆ ਨਾ ਚ ਉਹ ਦੂਜਾ ਜ਼ਖਮੀ ਹੁੰਦਾ ਤਾਂ ਇਹਦੀ ਵਾਰੀ ਨਹੀਂ ਸੀ ਆਉਣੀ। ਉਹਦੇ ਜ਼ਖਮੀ ਹੋਣ ਤੋਂ ਬਾਅਦ 5ਵੇਂ ਮੈਚ ਵਿੱਚ ਉਹ ਆਉਂਦਾ ਆ ਤੇ 6 ਮੈਚ ਖੇਡ ਕੇ 6 ਮੈਚਾਂ ਦੇ ਵਿੱਚ ਉਹ ਇੰਨੀਆਂ ਵਿਕਟਾਂ ਲੈ ਜਾਂਦਾ ਤੇ ਇਸ ਵੇਲੇ ਟੌਪ ਵਿਕਟ ਟੇਕਰ ਬਣ ਗਿਆ, 23 ਵਿਕਟਾਂ ਉਹਦੇ ਹਿੱਸੇ ਆਈਆਂ। ਉਹ ਬੜਾ ਉਹਦਾ ਜਿਹੜਾ ਜ਼ਿੰਦਗੀ ਆ ਦੁਸ਼ਵਾਰੀਆਂ ਨਾਲ ਭਰੀ ਰਹੀ ਆ, ਪਰਿਵਾਰ ਦੇ ਵਿੱਚ ਵੀ ਘਰ ਦੀ ਪਤਨੀ ਦਾ ਤਲਾਕ ਹੋ ਗਿਆ, ਬੱਚਿਆਂ ਤੋਂ ਦੂਰ ਫਾਦਰ ਸਾਹਿਬ ਦੀ ਡੈਥ ਹੋ ਗਈ ਸੀ ਔਰ ਬੜੇ ਉਹਨੇ ਮੁਸ਼ਕਿਲ ਦੇ ਹਾਲਾਤ ਦੇ ਵਿੱਚ ਨਿਕਲ ਕੇ ਆਇਆ ਤੇ ਉਹਦਾ ਧੰਨਿਆ ਉਹਦਾ ਜਿਹੜਾ ਕੋਚ ਆ ਬਦਰੁਦੀਨ ਸਦੀਕੀ ਆ ਜਿਹਨੇ ਉਹਨੂੰ ਇਸ ਮਨੋਬਲ ਉਹਦਾ ਬਰਕਰਾਰ ਰੱਖਿਆ ਔਰ ਉਹਨੂੰ ਕਲਕੱਤੇ ਭੇਜਿਆ, ਉਹ ਤੋਂ ਟ੍ਰੇਨਿੰਗ ਦਵਾਈ ਔਰ ਉਹਦਾ ਪੂਰਾ ਐਨ ਸਟੈਮੀਨਾ ਰੱਖਿਆ ਵੀ ਤੂੰ ਕੁਛ ਨੀ ਹੋਇਆ ਖੇਡਣਾ ਖੇਡਣਾ। ਫਿਰ ਉਸ ਤੋਂ ਬਾਅਦ ਇੱਕ ਦੋ ਵਾਰੀ ਉਹ ਆਪ ਕਹਿੰਦਾ ਸੀ ਕਿ ਮੈਂ ਤਾਂ ਸੁਸਾਈਡ ਕਰਨ ਵਾਲਾ ਸੀਗਾ ਪਰ ਫਿਰ ਆਖਰੀ ਵਾਰ ਨੂੰ ਰਵੀ ਸ਼ਾਸਤਰੀ ਨੇ ਐਸਾ ਮੋਲਡਿੰਗ ਕੀਤਾ ਕਿ ਨਹੀਂ ਤੂੰ ਗੇਂਦ ਜਿਹੜੀ ਆ ਉਹਨੂੰ ਸੰਭਾਲ ਤੇ ਮੈਦਾਨ ਚ ਪ੍ਰੈਕਟਿਸ ਕਰ ਤੇ ਉਹਦਾ ਅੱਜ ਫਾਇਦਾ ਇਹ ਹੋਇਆ ਤੇ ਅੱਜ ਉਹ ਜਿਹੜਾ ਟੌਪ ਦਾ ਗੇਂਦਬਾਜ਼ ਆ ਜਿਹਦੇ ਤੋਂ ਅੱਜ ਆਸਟ੍ਰੇਲੀਆ ਵੀ ਕਹਿ ਰਿਹਾ ਵੀ ਸਾਡੇ ਲਈ ਮੁਹੰਮਦ ਸ਼ਮੀ ਜਿਹੜਾ ਖਤਰਾ ਆ। ਉਹਦੇ ਨਾਲ ਮੁਹੰਮਦ ਸਿਰਾਜ ਵੀ ਆ, ਫਿਰ ਕੁਲਦੀਪ ਯਾਦਵ ਆ, ਰਵਿੰਦਰ ਜਡੇਜਾ ਆ, ਫਿਰ ਜਸਪ੍ਰੀਤ ਬੁਮਰਾਹ ਆ। ਦੋ ਬਾਲਰ ਫਾਸਟ ਬਾਲਰ ਬਹੁਤ ਆ। ਆਸਟ੍ਰੇਲੀਆ ਦੀ ਇੱਕ ਕਮੀ ਆ ਕਿ ਉਹ ਸਪਿਨ ਬਾਲਰਾਂ ਦੇ ਅੱਗੇ ਥੋੜਾ ਜਿਹਾ ਉਹ ਧਰਾਸ਼ਾਈ ਹੋ ਜਾਂਦਾ, ਫਾਸਟ ਬਾਲਰਾਂ ਨੂੰ ਬਹੁਤ ਮਾਰਦਾ ਤੇ ਜੇ ਸਪਿਨ ਬਾਲਰਾਂ ਦੇ ਵਿੱਚ ਸਿਰਾਜ ਦੀ ਥਾਂ ਅਸ਼ਵਿਨ ਨੂੰ ਖਿਡਾਉਣਗੇ ਤੇ ਮੈਨੂੰ ਲੱਗਦਾ ਹੋਰ ਵੀ ਉਹਨਾਂ ਤੇ ਜਿਹੜਾ ਪ੍ਰੈਸ਼ਰ ਰਹੂਗਾ ਕਿਉਂਕਿ ਜਿਹੜਾ ਕੁਲਦੀਪ ਯਾਦਵ ਆ ਉਹਦੀ ਫਿਰਕੀ ਅੱਗੇ ਪੁੱਛੇ ਤੀਕ ਤੇ ਟਿਕਣ ਵਾਲੇ ਨਹੀਂ ਤੇ ਜਿਹੜਾ ਰਵਿੰਦਰ ਜਡੇਜਾ ਆ ਆਲਰਾਊਂਡਰ ਆ ਉਹਨੇ ਬੋਲਿੰਗ ਬਾਲ ਨਾਲ ਵੀ ਵਧੀਆ ਕੰਮ ਕਰ ਜਾਂਦਾ ਤੇ ਬੈਟਸਮੈਨ ਬੈਟਰ ਨਾਲ ਵੀ ਵਧੀਆ ਕਰ ਲੈਂਦਾ ਤੇ ਆਸਟ੍ਰੇਲੀਆ ਦੇ ਪੁਆਇੰਟ ਆਫ ਵਿਊ ਨਾਲ ਦੇਖਾਂ ਤਾਂ ਇਸ ਵੇਲੇ ਉਹਨਾਂ ਕੋਲ ਡੇਵਿਡ ਵਾਰਨਰ ਆ ਬੜੇ ਮਹਾਨ ਬੱਲੇਬਾਜ਼ ਆ ਤੇ ਮੈਕਸਵੈਲ ਆ, ਕਿਆ ਬਾਤਾਂ ਉਹਨੇ ਜਦੋਂ ਅਫਗਾਨਿਸਤਾਨ ਦੇ ਨਾਲ ਖੇਡਿਆ ਸੀ ਕੋਈ ਜ਼ਖਮੀ ਖੇਡਦੇ ਜ਼ਖਮੀ ਹੁੰਦੇ ਹੁੰਦੇ ਵੀ ਡਬਲ ਸੈਂਚਰੀ ਮਾਰ ਗਿਆ ਸੀਗਾ, 201 ਇਕੱਲਾ ਹੀ ਬਣਾ ਗਿਆ ਸੀਗਾ। ਸੋ ਉਹ ਵੀ ਹੈਗਾ ਇਹਨਾਂ ਦੇ ਨਾਲ। ਸੋ ਇਹਨਾਂ ਦੇ ਉਹਨਾਂ ਦੇ ਕੋਲ ਜੈਂਪਾ ਵੀ ਹੈਗਾ ਆ, ਬੈਟਸਮੈਨ ਬਹੁਤ ਤਕੜੇ ਆ, ਬਾਲਰ ਉਹਨਾਂ ਦੇ ਬਹੁਤ ਤਕੜੇ ਆ, ਚੁਣੌਤੀ ਭਰਪੂਰ ਹੋਊਗਾ। 2003 ਦੇ ਵਿੱਚ ਆਸਟ੍ਰੇਲੀਆ ਦੀ ਟੀਮ ਦਾ ਮੁਕਾਬਲਾ ਇੰਡੀਆ ਨਾਲ ਸੀ ਜਦੋਂ ਸੌਰਵ ਗਾਂਗੂਲੀ ਕੈਪਟਨ ਸੀਗੇ, ਉਦੋਂ 125 ਦੌੜਾਂ ਨਾਲ ਆਸਟ੍ਰੇਲੀਆ ਨੇ ਇੰਡੀਆ ਨੂੰ ਹਰਾ ਕੇ ਵਰਲਡ ਕੱਪ ਜਿੱਤ ਗਿਆ ਸੀ। ਉਸ ਤੋਂ ਬਾਅਦ ਉਹ 5 ਚ ਵੀ ਜਿੱਤਿਆ, ਉਸ ਤੋਂ ਬਾਅਦ ਆਈ ਥਿੰਕ 12 ਤੇ ਫਿਰ 15 ਤੇ ਹੁਣ ਉਹਦੀ 6ਵੀਂ ਵਾਰ ਜਿਹੜੀ ਆ ਵਰਲਡ ਕੱਪ ਜਿੱਤਣ ਦੀ ਜਿਹੜੀ ਵਾਰੀ ਆਈ ਆ, ਜ਼ੋਰ ਉਹ ਵੀ ਪੂਰਾ ਲਾਊਗਾ ਤੇ ਜ਼ੋਰ ਇੰਡੀਆ ਨੇ ਵੀ ਲਾਉਣਾ ਕਿਉਂਕਿ ਮੈਚ ਸਾਰੇ ਜਿੱਤ ਕੇ ਗਏ ਆ, ਫਾਈਨਲ ਹਾਰ ਜਾਣੇ ਕਦੇ ਹੋ ਨਹੀਂ ਸਕਦਾ। ਤੇ ਉੱਥੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੀ ਆਪਣੇ ਹੀ ਸਟੇਡੀਅਮ ਦੇ ਵਿੱਚ ਦੇਖਣ ਜਾਣਗੇ ਤੇ ਉਧਰ ਆਸਟ੍ਰੇਲੀਆ ਦੇ ਉਪ ਪ੍ਰਧਾਨ ਮੰਤਰੀ ਜਿਹੜੇ ਉਹ ਵੀ ਆ ਰਹੇ ਆ ਦੇਖਣ ਮੈਚ। ਬੜਾ ਕਮਾਲ ਦਾ ਸੈਲੀਬ੍ਰੇਸ਼ਨ ਸਮਾਰੋਹ ਹੋਣਾ, ਉੱਥੇ ਸੈਲੀਬ੍ਰਿਟੀਜ਼ ਆਉਣਗੀਆਂ, ਸੂਰਿਆ ਕਿਰਨ ਜਹਾਜ਼ਾਂ ਨਾਲ ਉੱਥੇ ਲੇਜ਼ਰ ਸ਼ੋਅ ਵੀ ਬਣਾਇਆ, ਸੂਰਿਆ ਕਿਰਨ ਜਹਾਜ਼ਾਂ ਦੇ ਕਰਤੱਵ ਵੀ ਦਿਖਾਉਣੇ ਆ, ਕਲਾਕਾਰ ਬਹੁਤ ਆਉਣੇ ਆ, ਪ੍ਰੀਤਮ ਜਿਹੜਾ ਕਿ ਮਿਊਜ਼ਿਕ ਕੰਪੋਜ਼ਰ ਆ ਉਹਨੇ ਪ੍ਰਦਰਸ਼ਨ ਕਰਨਾ, ਹੋਰ ਬਹੁਤ ਸਾਰੇ ਕਲਾਕਾਰ ਆਉਣੇ ਆ। ਕੁੱਲ ਮਿਲਾ ਕੇ ਦੇਖਿਆ ਜਾਵੇ ਤਾਂ ਕੱਲ੍ਹ ਦਾ ਜਿਹੜਾ ਆ ਸਾਰਾ ਦਿਨ ਐਤਵਾਰ ਜਿਹੜਾ ਇੱਕ ਜਾਮ ਪੈਕਡ ਐਂਟਰਟੇਨਮੈਂਟ ਡੇ ਹੋ। ਜੀ ਬਿਲਕੁਲ, ਦੇਖਦੇ ਹਾਂ ਦੋਨੇ ਟੀਮਾਂ ਪੂਰੀ ਫੁੱਲ ਫਾਰਮ ਦੇ ਵਿੱਚ ਆ। ਜਿਸ ਤਰ੍ਹਾਂ ਤੁਸੀਂ ਜਾਂਦੇ ਜਾਂਦੇ ਦੱਸਿਆ ਕਿ ਜਿਹੜਾ ਜਿਵੇਂ ਆਪਾਂ ਓਲੰਪਿਕਸ ਦੀ ਓਪਨਿੰਗ ਜਾਂ ਕਲੋਜ਼ਿੰਗ ਸੈਰੇਮਨੀ ਹੁੰਦੀ ਹੈ, ਕੁਛ ਇਸ ਤਰ੍ਹਾਂ ਦੀ ਸੈਰੇਮਨੀ ਵੀ ਹੋਣ ਵਾਲੀ ਆ, ਸੋ ਇੰਤਜ਼ਾਰ ਰਹੇਗਾ। ਬਿਲਕੁਲ ਜੀ, ਕੱਲ੍ਹ ਨੂੰ ਸਾਰੀ ਮੈਨੂੰ ਲੱਗਦਾ ਬਹੁਤ ਸਾਰੇ ਸਾਡੇ ਇੱਥੇ ਕੈਨੇਡਾ ਦੇ ਵਿੱਚ ਜਿਹੜੇ ਬੈਂਕਟ ਹਾਲਸ ਆ ਜੀ, ਉਹਨਾਂ ਨੂੰ ਬੁੱਕ ਕਰਕੇ ਉਹਨਾਂ ਦੇ ਵਿੱਚ ਵੱਡੀਆਂ ਸਕਰੀਨਾਂ ਲਾ ਕੇ ਲੋਕ ਉੱਥੇ ਇੰਜੋਏ ਕਰਨਗੇ, ਔਰ ਦੇਖਦੇ ਹਾਂ ਕੱਲ੍ਹ ਨੂੰ ਕੀ ਫੈਸਲਾ ਹੁੰਦਾ। ਸੋ ਅਵਤਾਰ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ, ਤੁਸੀਂ ਸਮਾਂ ਕੱਢਿਆ ਸਾਡੇ ਦਰਸ਼ਕਾਂ ਨਾਲ ਸਾਂਝ ਪਾਈ। ਅਗਲੇ ਹਫ਼ਤੇ ਤੁਹਾਡੇ ਨਾਲ ਫਿਰ ਮੁਲਾਕਾਤ ਹੋਵੇਗੀ, ਤਦ ਤੱਕ ਆਪਾਂ ਲੈਂਦੇ ਜੀ ਇਜਾਜ਼ਤ। ਤੁਹਾਡਾ ਸਾਡਾ ਸਾਰਿਆਂ ਦਾ ਰੱਬ ਰਾਖਾ, ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ ਜੀ, ਸ਼ੁਕਰੀਆ ਜੀ।